फैसला देश का लगातार असी चर्चा कर रहे हैं। स्वागत है तुहाडा एक बार फिर तो जस पंजाबी दे उत्ते, ते पैनल साडा मौजूद हैगा ना, तुहाडा फिर तारीफ करा रहा क्योंकि मेहमान लगातार बदलते पे आ, पर जिहड़ा ट्रेंड है वह भी लगातार बदलते पे। सरबजीत पंधेर साहब सीनियर पत्रकार ने लंबे समय तो ये सियासत को देखते आ रहे हैं, लंबा इन्हां तजर्बा है, इन्हां नूं पता हैगा कि सियासत किहड़े मुद्दे से घूमती है तो किहड़े मुद्दे छड़ जाती हैगी। पंधेर साहब तो समझने की कोशिश करांगे किहड़े मुद्दे से सियासत घूमी है, तो मोदी साहब दोबारा आ रहे हैं। पंधेर साहब तुहाडा बहुत स्वागत है। डॉक्टर ज्ञान सिंह एग्रो इकोनॉमिस्ट ने, डॉक्टर ज्ञान सिंह ने बड़ी किताबा भी लिखिया किसानों की, खेत मजदूरों के दर्द इन्होंने लिखा है, उस दर्द के विचाले ये वार बार कहते थे कि भारतीय जनता पार्टी NDA की सरकार है जी किसानों कुछ करेगी पर किया नहीं है। डॉक्टर ज्ञान सिंह दी उम्मीदा भी टुटिया ने, पर उस तो बाद एक बार फिर सरकार आई है, हूँ उम्मीद बनूगी कि नहीं बनूगी, डॉक्टर ज्ञान सिंह तो पूछने की कोशिश करा, समझने की कोशिश कर। डॉक्टर ज्ञान सिंह बहुत स्वागत है। रणजीता मेहता कांग्रेस के बुलारे ने साढ़े इतने मौजूद है, रणजीता मेहता एक बार फिर स्वागत करते हैं। माली पोलिटिकल कमेंटेटर तौर पर साढ़े मौजूद ने, माली साहब एक बार फिर स्वागत है। गगनदीप चौहान मेरे साथी मेरे नाल ने, गगनदीप चौहान तुहाडा भी स्वागत है। सब तो पहला सवाल डॉक्टर ज्ञान सिंह तुहानू करना चाहूंगा। डॉक्टर ज्ञान सिंह एग्रो इकोनॉमी की तुसीं हमेशा गल करते हो, डॉक्टर ज्ञान सिंह जो पिछली सरकार ने किया 5 साल के विचाले उस तो पहला जिहड़ियां सरकारां ने किया कुछ वखरा लग्या मिंते लग्या कि 1991 तों बाद NDA दे UPA जदों बदल के आउंदे रहे पहले नालों ज़्यादा माड़ा करदा रहे, है ना जी। जिहड़ा एग्रीकल्चर सैक्टर है उहदे विच उजाड़ा ते दुरकारा दोनों वधदे रहे, ते जिहड़ा कुछ पिछे होया उहदे विच प्राइम मिनिस्टर ने ते बाकी सारी मिनिस्ट्री ने यह क्लेम किया कि असी स्वामीनाथन कमीशन ने रिकमेंडेशन मान लिया ने, जो कि वह कोरा झूठ है। तो मैं ये भी लगता है कि हुण जिस तरह के रुझान दिख रहे हैं कि सरकार NDA की बने जानी है, भी मैनू नहीं लगता कि उधर नूं करनगे। झुका तो 1% लोगों वालों है तो जिहड़े 99% है उधर नूं हजे भी लगता कि कारपोरेट वाली झुका होगा, नहीं ज़्यादा झुका होगा मैं तो लगता है। तुहानूं लगता किसान होर उन्हां दुर्दशा नहीं, कल किसान नहीं जी, किसी किसानां दा रौला है, खेत मजदूरों का रौला है, पेंडू कारीगरां दा रौला है, धरती वाले पानी का रौला है, वातावरण का रौला है, सारे ही रौले ने उहदे विच जिहड़ा हैगा सारे पासे आपां पिछे जा रहे हैं। पंधेर साहब फिर अगे जाण लई किहड़ी सरकार चाहीदी सी? अगे लग जाण दी सरकार तो जी जिहड़ी एक बहुत देर तो ऑलमोस्ट जिहड़ा पंजाब दे विच ग्रीन रेवोल्यूशन जदों दा होया उदों तो जे तुसीं देखो जमीनी पद्धर दे उत्ते एक पीपल्स एजेंडा डिक्टेट हुंदा इलेक्शन तो पहला, जिहदे हिसाब दे नाल इह सारियां पोलिटिकल पार्टीज़ अपने अपनियां जिहड़े चोन मैनीफेस्टो बणाउंदियां ने और अपनियां जिहड़े वादे भी करदियां ने, फिर उदू बाद इलेक्शन जितण तो बाद बिल्कुल उस एजेंडे दे उल्ट काम कर दिया ने और एक कैलस एटीट्यूड अपना अपना के जो डॉक्टर ज्ञान सिंह उन्होंने कहा फिर वो उल्ट चल दिया ने ते फिर वो पॉलिसीज आदि और जिहड़ी जिहड़ी भी कोई टेंडेंसी हुंदी है या जिहड़ी भी कोई फोर्स है जो इस चीज़ ते स्ट्रगल करती है वो खिलाफ काम कर दिया ने। एक एंटी पीपल जिहड़ा है या एंटी पीपल्स एजेंडा जिहड़ा एक रुझान बन चुका इंडियन पॉलिटिक्स का, सो इस वेले इंडियन जिहड़ा पोलिटिकल सिस्टम है वह जो अगर सारा स्पैक्ट्रम तुसीं देखो उन्होंने ध्यान नाल कर एनालिसिस करो, मेरे हिसाब दे नाल इस वेले कोई पोलिटिकल पार्टी उस भी अगे नूं लिजाण दे वास्ते जो डॉक्टर ज्ञान सिंह कह रहे हैं या लोगों की जिहड़ी ख्वाहिशात ने उन्हां दी तर्जमानी करन या उहदे हिसाब दे नाल पूरे नितरन ਉਹ ਜੀ ਕੋਈ ਪੋਲੀਟੀਕਲ ਪਾਰਟੀ ਇਸ ਵੇਲੇ ਨਜ਼ਰ ਨਹੀਂ ਆ ਰਹੀ। ਫਿਰ ਪੰਧੇਰ ਸਾਹਿਬ ਅਸੀਂ ਇਸ ਦਾ ਮਤਲਬ ਇਹ ਸਮਝ ਲਈਏ ਫਿਰ ਕੋਈ ਰਾਮਲੀਲਾ ਮੈਦਾਨ ਵਿੱਚ ਜਾ ਕੇ ਅਨਸ਼ਨ ਕਰੇਗਾ, ਫਿਰ ਉੱਥੇ ਇਕੱਠੇ ਹੋਣਗੇ ਲੋਕ, ਫਿਰ ਉੱਥੋਂ ਕੋਈ ਨਵੀਂ ਪਾਰਟੀ ਨਿਕਲ ਕੇ ਆਵੇਗੀ ਅਤੇ ਹਿੰਦੁਸਤਾਨ ਉਹਦੇ ਪਿੱਛੇ ਪਿੱਛੇ ਤੁਰ ਪਏਗਾ। ਰਾਮਲੀਲਾ ਦੇ ਮੈਦਾਨ ਦੇ ਵਿੱਚ ਉਹੀ ਹੋਇਆ ਜਿਹਦੇ ਵਾਸਤੇ ਉਹ ਮੈਦਾਨ ਬਣਿਆ ਹੈ, ਉਹ ਰਾਮਲੀਲਾ ਹੀ ਹੋਈ ਸੀ, ਉਹਦੇ ਉੱਤੇ ਕੋਈ ਪੋਲੀਟੀਕਲ ਏਜੰਡਾ ਜੇ ਤੁਸੀਂ ਕਹੋ ਜੀ ਉਹਦੇ 'ਚੋਂ ਮੈਨੂੰ ਕੋਈ ਪੋਲੀਟੀਕਲ ਏਜੰਡਾ ਉਸ ਵੇਲੇ, ਪਰ ਐਟਮੋਸਫੇਅਰ ਤਕਰੀਬਨ ਉਸੇ ਤਰ੍ਹਾਂ ਦਾ ਹੀ ਹੈ ਨਾ ਉਸ ਵਕਤ। ਨਹੀਂ ਬਿਲਕੁਲ ਨਹੀਂ ਹੈ, ਡਿਸਸੈਟੀਸਫੈਕਸ਼ਨ ਸੀਗੀ ਲੋਕਾਂ ਦੇ ਦਿਮਾਗ ਵਿੱਚ ਕਿ ਪੋਲੀਟੀਕਲ ਪਾਰਟੀਆਂ ਕੁਝ ਕਰ ਨਹੀਂ ਰਹੀਆਂ, ਐਂਟੀ ਕਰਪਸ਼ਨ ਜਿਹੜੇ ਸੀਗੇ ਲੋਕ ਇਕੱਠੇ ਹੋ ਰਹੇ ਸੀਗੇ। ਹੁਣ ਜੇ ਪੋਲੀਟੀਕਲ ਸਿਸਟਮ ਕੋਈ ਪੂਰੇ ਮੁਲਕ ਨੂੰ ਜਿਹੜੀ ਉਮੀਦ ਹੈਗੀ ਉਸ 'ਤੇ ਖਰਾ ਉਤਰਦਾ ਨਜ਼ਰ ਨਹੀਂ ਆ ਰਿਹਾ, ਫਿਰ ਨਵਾਂ ਬਦਲ ਕਿਵੇਂ ਨਿਕਲੇਗਾ? ਨਵਾਂ ਬਦਲ ਦੇ ਕੁਛ ਜਿਹੜੇ ਹੈਗੇ ਆ ਜਿਹੜੇ ਜਿਹੜੇ ਹੈਗੇ ਸਿੰਪਟਮ ਜਿਹੜੇ ਉਹ ਪੰਜਾਬ ਦੇ ਵਿੱਚ ਤੁਹਾਨੂੰ ਐਤਕੀ ਪਿੰਡਾਂ ਦੇ ਵਿੱਚ ਨਜ਼ਰ ਆਏ ਨੇ ਕਿ ਜਿਨ੍ਹਾਂ ਨੇ ਲੋਕਾਂ ਨੇ ਖੜ ਕੇ ਜਦੋਂ ਉਹਨਾਂ ਨੇ ਦੇਖਿਆ ਕਿ ਕੋਈ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਹੈ ਜਿਹੜੀ ਰਾਮਲੀਲਾ ਦੇ ਮੈਦਾਨ 'ਚੋਂ ਵੀ ਪੈਦਾ ਹੋਈ ਸੀ ਪੋਲੀਟੀਕਲ ਪਾਰਟੀ, ਉਹ ਉਹਨਾਂ ਦੀਆਂ ਜਿਹੜੀਆਂ ਜ਼ਰੂਰਤ ਨੇ ਉਹਨਾਂ ਦੀਆਂ ਲੋੜਾਂ ਨੇ ਉਹਦੇ ਹਿਸਾਬ ਦੇ ਨਾਲ ਕੋਈ ਤਰਜਮਾਨੀ ਨਹੀਂ ਕਰਦੀ ਅਤੇ ਲੋਕਾਂ ਨੇ ਖੜ ਕੇ ਆਪ ਸਵਾਲ ਪੁੱਛਣੇ ਸ਼ੁਰੂ ਕਰਤੇ। ਇਹ ਉਸ 'ਚੋਂ ਪੈਦਾ ਹੁੰਦੀ ਹੈ ਜੀ ਗੱਲ ਧਿਆਨ ਦੇਣ ਵਾਲੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੇ ਉੱਠ ਕੇ ਸਵਾਲ ਕੀਤੇ
उन्होंने कथित तौर पर रेंद खूंद कहते पंजाब की और जी अतवाद चो बच गई जी नशियां चो बच गई जी पुलिस तशद तो बच गई होर जे जहाज भर भर के बाहर नहीं गए उन्होंने भी बच गए जी रेंद खूंद जिन्होंने लोग कहते रेंद खूंद उन्हें उठ के जी पोलीटिकल क्लास है सारी की सारी उन्होंने सवाल पूछे ने रामलीला च नहीं गए ये किसी भी जो है डेमोन्स्ट्रेशन च भी नहीं गए ये अपनी पिंड की सस च जो सवाल जो वोटा मंगन आए उन्होंने उन्होंने सवाल पूछने शुरू किए भी दसो करना की है तुम सामने बेशक वो इमीजिएटली किसी सीटा के ट्रांसलेट होंगे नहीं नज़र आ रहे बट जो है एक पोलीटिकल प्रोसैस सैटअप हों एक पोलीटिकल एटमोसफीयर पैदा होंगे वो मैनू तो उस ज़्यादा जी है हम ऐतकी पंजाब बहुत सारिया सीटा रिजल्ट भी आ गया तुम थोड़ा दस दिए हर सिंह को बादल उतो जित गए ने राजा बड़िंग अमरिंदर सिंह राजा बड़िंग हराता सुखपाल सिंह खरा चौथे नंबर पर प्रोफेसर बलजिंदर कौर तीजे नंबर पर बठिंडा हॉट सीट सी भदेर साहब थोड़ा जहाँ बठिंडे वालों मुड़ पीए हरसिमरत कौर बठिंडे कहते जित गया तो कहते बादल पवार हूँ बच जूगा और बठिंडा विच तकरीबन उही हो रहा सी जिहड़ा तुसीं कह रहे सी विरोध हो रहा है सुखपाल खहरा हार गए ने मतलब यह तो नहीं है कि वोटा काउंट नहीं होनी जिहड़ियां बलजिंदर कौर नूं वोटा पईआं और जिहड़ियां नोटा नूं भी वोटा पईआं जिहड़ियां उह सारियां ने उह सारियां दी सारियां जो राजा वड़िंग नूं भी वोटा पईआं उह सारी दी सारियां हरसिमरत कौर नूं दे खिलाफ या बादल परिवार के खिलाफ पई है सीट मिल गई तो एक गल दूसरी है बिल्कुल पार्लीमेंट जाके बैठ के तुसी एक पांच साल का होर सुख भोग लोगे वो गल दूसरी है पर पोलीटिकली एड्डी वड्डा जिहड़ा रिजैक्शन है जिहड़ी थोड़ी वोटर्स वल्लों उहदा रिजैक्शन तो सीधी जाहिर है तो उसनों इगनोर करना जिहड़े लोग थोड़े खिलाफ वोट पाते हैं असं तो नॉर्मली यह है जी जिहड़ा जित गया जिन्हों अनाउंस करता भी ये जित गया असं अपनी टोटल तवज्जो दें पर जिहड़े लोग जिहड़ी जिहड़ी वोट खिलाफ पई है उहनों असं इगनोर कर दें पर ये वोट जी खिलाफ पई है कद वास्ते खिलाफ पई है वह एक बहुत वड्डा जिहड़ा मुद्दा है और सवाल तो हर इलैक्शन चुड़दा भदेर साहब 31% के उत्ते सरकार बन रही है पूरे मुल्क दे विच सरकार बनाई है वो सिंगल लार्जेस्ट पार्टी है उन्हें 31% वोटा पै गई गल दूसरी है पर जे तुसीं ध्यान नाल देखो भी सरकार का जो कोई एडा वड्डा कोई पॉलिसी प्रोग्राम इसीलिए नहीं लैके आते क्योंकि लोगों की जिहड़ी ख्वाहिशात ने उन्हें रिप्रजेंट ही नहीं कर रही होंगी सरकार इसलिए वह एक पैचवर्क करने विच या फिर बाद चो जिहड़ी मल्टीनैशनल कंपनीज की जो हाथ ठोके बन के लोगों के खिलाफ काम करने का काम इसलिए कर दी ने क्योंकि 31% नूं ही रिप्रजेंट कर दी ने थैंक यू बहुत इंपोर्टेंट है तुसीं जिहड़े पॉइंट डिस्कस कर रहे हो हरसिमरत ने कांग्रेस के अमरिंदर सिंह राजा बड़िंग नूं हरा दिता माली साहब आम आदमी पार्टी की बलजिंदर कौर तीजे नंबर पर है बलजिंदर कौर तो सुखपाल सिंह खैर का मैं जरूर जिक्र करना चाहूँगा बलजिंदर कौर तो सुखपाल सिंह खैरा कहते जिन्हिया वोटा लैके जाएंगे उस हिसाब से फैसला होगा बठिंडा सीट का तुम इस तर्क न इतफाक रखते हो नहीं नहीं जी देखो एक गल यह है जो आप गल करते हैं ना जी साढ़े उत्ते राज आ जिहड़ा सिर्फ पैसे के जोर या डंडे के जोर नाल ही नहीं किया जाता साढ़े ते जिहड़ा राज आ वह विचारां दे जोर नाल भी किया जाता तुहाडे दिमाग नूं भी कंट्रोल किया जाता भी तुसीं चीज़ां नूं किवें सोचो किवें हुंगारा दिओ इस करके जिहड़ा पंजाब आ उह अज बहुत पंजाब दी सारी क्लास आ जिहड़ी समेत साढ़े असी एक बहुत गुलामी के दौर दे विचों गुजर रहे हैं असी गल्लां नूं सही एनालाइज नहीं कर रहे तुसीं इह कह देना भी आह वोट खराब होगी आह साफ होगी आह होगी अपने आप दे विच बहुत गलत तर्क आ भी यार जितने वाले नूं वोट नहीं पाई वोट खराब होगी जमहूरीत दे विच जदों वोटां पैंदियां ने जिवें भंदेर साहब ने कहा हर एक वोट का आपका मीनिंग आ वो एक विचार नूं रीप्रजेंट करती आ इस करके नूं तुसीं जित हार नाल क्यों जोड़ो कांग्रेस बादल के मिले हुए ने सबूत की आ भी अमरिंदर सिंह जी बादल साहब के घरे चले गए उन्होंने मिसेज का अफसोस कर वीरभद्र दा जिहड़ा बेटा उहदी शादी ते मजीठिया भी सी बादल भी सी अमरिंदर भी सी मिले होण दा मतलब इह हुंदा भी तुसीं उही विकास दा माडल उही नीतियां नवजोत सिंह सिद्धू दे बयान नूं किवें लैंदे हो तुसीं देखो नवजोत सिंह सिद्धू दे बयान नूं मैं इसे प्रसंग च लैंदा भी इह इस रूप च मिले होए ने क्योंकि जिहड़ा कैप्टन अमरिंदर आ इह बादल दीआं नीतियां नूं कैरी कर रिहा हुण तुसीं गल छेड़ ली मैनूं 1 मिंट दिओ नवजोत सिंह सिद्धू एक्साइज पालिसी लैके आया
ਵੀ ਐਕਸਾਈਜ਼ ਪਾਲਿਸੀ ਆ ਹੋਣੀ ਚਾਹੀਦੀ ਆ, ਸਰਕਾਰੀ ਹੋਣੀ ਚਾਹੀਦੀ ਆ, ਤਾਮਿਲਨਾਡੂ ਦੇ ਆਧਾਰ ਤੇ ਇਹਦੇ ਨਾਲ ਸਾਡਾ ਕੀ ਫਾਇਦਾ ਹੋ, ਖਜ਼ਾਨਾ ਕਿਵੇਂ ਭਰੂ। ਉਹ ਸੈਂਡ ਮਾਫੀਆ ਨੂੰ ਤੋੜਨ ਲਈ ਇੱਕ ਪਾਲਿਸੀ ਲੈ ਕੇ ਆਇਆ, ਉਹ ਰੱਦ ਕਰਤੀ, ਉਹ ਰੱਦ ਕਰਤੀ। ਉਹ ਕੇਬਲ ਮਾਫੀਆ ਨੂੰ ਤੋੜਨ ਲਈ ਇੱਕ ਆਪਦਾ ਵਿਚਾਰ ਲੈ ਕੇ ਆਇਆ, ਉਹ ਰੱਦ ਕਰਤੀ। ਜਦੋਂ ਤੁਸੀਂ ਖਜ਼ਾਨਾ ਭਰਨ ਲਈ ਜਿਹੜੀਆਂ ਘਰਲਾਂ ਪੈਂਦੀਆਂ ਨੇ ਉਹਨਾਂ ਨੂੰ ਮੁੰਦ ਨਹੀਂ ਕਰਦੇ, ਖਜ਼ਾਨਾ ਭਰੂ ਕਿੱਥੋਂ, ਵਿਕਾਸ ਕਾਰਜ ਕਿਵੇਂ ਹੋਣਗੇ। ਸੋ ਇਸ ਕਰਕੇ ਜਦੋਂ ਮਿਲੇ ਹੋਏ ਦੀ ਗੱਲ ਕਹਿੰਦੇ ਹਾਂ, ਮੈਂ ਕਹਿੰਦਾ ਇਹ ਉਹਨਾਂ ਨੀਤੀਆਂ ਪਾਲਿਸੀਆਂ ਨੂੰ ਇਹ ਕੈਰੀ ਕਰ ਰਿਹਾ ਜਿਹਦੇ ਕਰਕੇ ਟਰਾਂਸਪੋਰਟ ਮਾਫੀਆ ਵੀ ਅੱਜ ਆ, ਸ਼ਰਾਬ ਮਾਫੀਆ ਵੀ ਆ, ਨਸ਼ਾ ਮਾਫੀਆ ਵੀ ਆ, ਸਾਰਾ ਮਾਫੀਆ। ਜਿਸ ਤਰੀਕੇ ਨਾਲ ਤੁਸੀਂ ਐਸਟੈਬਲਿਸ਼ ਕਰ ਰਹੇ ਹੋ ਕਿ ਮਿਲੇ ਹੋਣ ਦੀ ਗੱਲ ਇਸ ਤਰੀਕੇ ਨਾਲ ਹੈਗੀ ਆ, ਉਸ ਤਰੀਕੇ ਨਾਲ ਜਿਹੜੀ ਇਹ ਲੜਾਈ ਹੈਗੀ ਆ ਉਹ ਗਰਾਊਂਡ 'ਤੇ ਨਹੀਂ ਦਿਖਾਈ ਜਾਂਦੀ। ਗਰਾਊਂਡ 'ਤੇ ਇਹ ਦਿਖਾਈ ਜਾਂਦੀ ਹੈ ਕਿ ਇਕੱਠੇ ਰਲੇ ਹੋਏ ਆ, ਸਾਂਝ ਭਿਆਲੀ ਇਹਨਾਂ ਦੀ, ਇਕੱਠੇ ਰਲ ਕੇ ਚੋਣਾਂ ਲੜਦੇ ਆ, ਇਹ ਇਹ ਉੱਥੇ ਦਿਖਾਇਆ ਜਾਂਦਾ। ਲੋਕਾਂ ਨੂੰ ਗੈਰ ਸਿਆਸੀ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਆ ਵੀ ਤੁਸੀਂ ਪੋਲਿਟਿਕਸ ਸਾਹਮਣੇ ਨਾ ਲੈ ਕੇ ਆਓ, ਤੁਸੀਂ ਨੀਤੀਆਂ ਪਾਲਿਸੀਆਂ ਨਾਲ ਸਾਹਮਣੇ ਲੈ ਕੇ ਆਓ। ਮੈਂ ਕਹਿੰਦਾ ਕੈਪਟਨ ਅਤੇ ਸਿੱਧੂ ਦੇ ਵਿੱਚ ਮਤਭੇਦ ਨੇ, ਹਾਊ ਟੂ ਰੂਲ, ਰਾਜ ਕਿਵੇਂ ਕੀਤਾ ਜਾਵੇ, ਨੀਤੀਆਂ ਕੀ ਹੋਣ, ਉਹਨਾਂ ਨੂੰ ਸਾਹਮਣੇ ਲੈ ਕੇ ਆਓ, ਉਹਨਾਂ ਦੀ ਉਹ ਗੱਲ ਕਰਨ, ਅਸੀਂ ਵੀ ਉਹਨੂੰ ਗੱਲ ਕਰੋ। ਸਾਡਾ ਤਾਂ ਉਹੀ ਆਮ ਆਦਮੀ ਪਾਰਟੀ ਵਾਲਾ ਨਾ ਜੀ, ਜਿਹਨੇ ਸਵਾਲ ਖੜਾ ਕਰਤਾ ਕੇਜਰੀਵਾਲ ਨੂੰ ਲਾਉਣਾ ਚਾਹੁੰਦਾ, ਜਿਹਨੇ ਕੋਈ ਅੱਡ ਗੱਲ ਕਰਤੀ ਇਹ ਮੁੱਖ ਮੰਤਰੀ ਬਣਨਾ ਚਾਹੁੰਦਾ। ਮੁੱਖ ਮੰਤਰੀ ਦਾ ਪੱਟਾ ਬਾਦਲ ਕਿਹਾ ਅਤੇ ਕੈਪਟਨ ਨੇ ਲਿਖ ਕੇ ਲਿਆ ਹੋਇਆ ਵੀ ਸਾਡੇ ਤੋਂ ਬਿਨਾਂ ਕੋਈ ਖਾਸ ਹੀ ਨਹੀਂ ਰੱਖ ਸਕਦਾ। ਸੋ ਇਸ ਕਰਕੇ ਇਹ ਜਦੋਂ ਮਿਲੇ ਹੋਏ ਨੇ ਉਹਦਾ ਮਤਲਬ ਆ ਨੀਤੀਆਂ ਪਾਲਿਸੀਆਂ ਦੇ ਤੌਰ 'ਤੇ ਮਿਲੇ ਹੋਏ ਨੇ। ਇਸ ਕਰਕੇ ਜਿਹੜੀ ਬਠਿੰਡੇ ਦੀ ਤੁਸੀਂ ਗੱਲ ਕਰਦੇ ਹੋ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਤੁਸੀਂ ਤਾਂ 31% ਕਿਹਾ ਨਾ ਜੀ, ਕੁੱਲ ਵੋਟ ਆ ਜਿਹੜੀ ਇੰਡੀਆ ਦੀ ਉਹਦੀ ਸਿਰਫ 18% ਮੋਦੀ ਨੂੰ ਪਈ ਆ, ਪੋਲ ਹੋਈਆਂ ਵੋਟਾਂ ਦਾ 31% ਪਿਆ, ਕੁੱਲ ਵੋਟਾਂ ਦਾ 18% ਪਿਆ। ਸੋ ਇਹ ਜਿਹੜਾ ਭਨੇਰ ਸਾਹਿਬ ਨੇ ਗੱਲ ਚੁੱਕੀ ਆ, ਇਲੈਕਸ਼ਨ ਰਿਫੋਰਮ ਦੀ ਬਹੁਤ ਵੱਡੀ ਲੋੜ ਆ, ਜਿਹੜਾ ਜਿਹੜਾ ਸਾਡਾ ਇਲੈਕਸ਼ਨ ਸਿਸਟਮ ਆ ਇਹਦੇ ਵਿੱਚ ਬਹੁਤ ਸਾਰੇ ਸੁਧਾਰਾਂ ਦੀ ਲੋੜ ਆ, ਅੱਡ ਅੱਡ ਪੱਖਾਂ ਤੋਂ। ਇਹਦੇ ਵਿੱਚ ਪ੍ਰਪੋਰਸ਼ਨਲ ਨੁਮਾਇੰਦਗੀ ਵਾਲਾ ਕੁਐਸਚਨ ਆ ਜਿਹੜਾ ਉਹ ਵੀ ਸਾਡੇ ਏਜੰਡੇ 'ਤੇ ਆਉਣਾ ਚਾਹੀਦਾ ਵੀ 18% ਵਾਲਾ ਜਿਹੜਾ ਰੂਲ ਕਰ ਰਿਹਾ, 31% ਵਾਲਾ ਰੂਲ ਕਰ ਰਿਹਾ, ਤੇ ਮੁੜ ਕੇ ਜਿਹੜੇ ਆਪਣਾ 70 ਜਾਂ 78% ਨੇ ਚੋਣ ਸੁਧਾਰ ਦੀ ਲੋੜ ਹੈ, ਚੋਣ ਸੁਧਾਰਾਂ ਦੀ ਲੋੜ ਹੈ, ਚੋਣ ਕਮਿਸ਼ਨ ਵਿੱਚ ਸੁਧਾਰ ਦੀ ਲੋੜ ਹੈ ਪਹਿਲਾਂ? ਨਹੀਂ, ਚੋਣ ਕਮਿਸ਼ਨ, ਕਿਉਂਕਿ ਹੁਣ ਤਾਂ ਚੋਣ ਕਮਿਸ਼ਨ ਤੇ ਸਵਾਲ ਉੱਠਿਆ ਬਹੁਤ। ਨਹੀਂ, ਉਹ ਇਸ ਕਰਕੇ ਆ, ਜਦੋਂ ਤੁਸੀਂ ਤਾਕਤਾਂ ਨੂੰ ਸੈਂਟਰਲਾਈਜ਼ ਕਰਦੇ ਹੋ, ਜਦੋਂ ਤੁਸੀਂ ਤਾਕਤਾਂ ਦਾ ਏਕੀਕਰਨ ਕਰਦੇ ਹੋ, ਚਾਹੇ ਉਹ, ਇਸ ਕਰਕੇ ਹੁਣ MP ਦੀ ਚੋਣ ਨਹੀਂ ਹੁੰਦੀ, ਹੁਣ ਪ੍ਰਧਾਨ ਮੰਤਰੀ ਦੀ ਚੋਣ ਹੁੰਦੀ ਆ, ਹੁਣ MLA ਦੀ ਚੋਣ ਨਹੀਂ ਹੁੰਦੀ, ਹੁਣ ਮੁੱਖ ਮੰਤਰੀ ਦੀ ਚੋਣ ਹੁੰਦੀ ਆ, ਤੁਸੀਂ ਫੈਡਰਲ ਸਿਸਟਮ ਆ ਜਿਹੜਾ ਜਿਹੋ ਜਿਹਾ ਵੀ ਸਾਡਾ ਹੈਗਾ ਉਹਨੂੰ ਵਿਚਾਰਕ ਤੌਰ 'ਤੇ ਵੀ ਮੇਸ ਰਹੇ ਹੋ ਲੋਕਾਂ ਨੂੰ। ਤੁਸੀਂ ਇਹ ਕਹਿ ਰਹੇ ਹੋ MP ਨਹੀਂ ਚੁਣਦੇ ਹੁੰਦੇ, ਮੁੜ ਕੇ ਮੰਨ ਲਓ ਜੀ ਕੱਲ੍ਹ ਨੂੰ ਬਹੁ ਗਿਣਤੀ MP ਦੀ ਕਹੇ ਵੀ ਮੋਦੀ ਨੂੰ ਅਸੀਂ ਲਾਉਣਾ, ਤੁਸੀਂ ਕਹੋਗੇ ਤੁਸੀਂ ਕੌਣ ਹੋ, ਇਹਨੂੰ ਦੇਸ਼ ਨੇ ਚੁਣਿਆ, ਦੇਸ਼ ਨੇ ਚੁਣਿਆ। ਬਹੁ ਗਿਣਤੀ ਇਹ ਕਹੇ ਵੀ ਅਸੀਂ ਅਮਰਿੰਦਰ ਨੂੰ ਲਾਉਣਾ ਚਾਹੁੰਦੇ ਹਾਂ, ਤੁਸੀਂ ਕਹੋਗੇ ਤੁਸੀਂ ਕੌਣ ਹੁੰਦੇ ਹੋ, ਅਮਰਿੰਦਰ ਨੂੰ ਵੋਟ ਪਈ ਆ, ਅਮਰਿੰਦਰ ਦੇ ਨਾਂ 'ਤੇ ਸਰਕਾਰ ਬਣੀ ਆ, ਲੋਕਾਂ ਨੇ ਉਹਦੀ ਬਣੀ ਆ। ਇਸ ਕਰਕੇ ਤੁਸੀਂ ਲੋਕਾਂ ਦੇ ਮਨ 'ਚ ਇੱਕ ਵਿਕੇਂਦਰੀਕਰਨ ਤਾਕਤਾਂ ਦਾ ਜਿਹੜਾ ਵਿਚਾਰ ਆ, ਫੈਡਰਲਿਜ਼ਮ ਦਾ ਵਿਚਾਰ ਆ, ਉਹਨੂੰ ਮੇਸ ਰਹੇ ਹੋ। ਤੁਸੀਂ ਜਿਹੜੇ ਜਮਹੂਰੀਅਤ ਦੇ ਵਿੱਚ ਬਖਰੇਵਿਆਂ ਦੀ ਬਹੁਤ ਜ਼ਰੂਰਤ, ਮੈਂ ਕਹਿੰਦਾ ਨੋਟਾਂ ਦੀ ਇੱਕ ਵੋਟ 100 ਵੋਟ ਦੇ ਬਰਾਬਰ ਆ। ਜੇ ਤੁਸੀਂ ਇਹ ਦੇਖੋ ਮਾਲੀ ਸਾਹਿਬ ਇਸ ਸਿਚੁਏਸ਼ਨ ਨੂੰ ਬਦਲਿਆ ਕਿਵੇਂ ਜਾਏਗਾ, ਕਿਉਂਕਿ ਇਹ ਤਾਂ ਪਾਰਟੀਆਂ ਆਪ ਜਾ ਕੇ ਕਹਿ ਰਹੀਆਂ ਨੇ। ਹੁਣ ਜਿਹੜੀ ਮੋਦੀ ਦੇ ਨਾਂ 'ਤੇ ਇਲੈਕਸ਼ਨ ਲੜੀ ਗਈ ਹੈ ਉਸ ਦੇ ਵਿੱਚ ਪਾਰਟੀ ਨੇ ਆਪ ਜਾ ਕੇ ਕਿਹਾ, ਇਸ 'ਤੇ ਜੇ ਰੂਲ ਵੀ ਬਣਾ ਦਿੱਤਾ ਜਾਵੇ ਕਿ ਮੋਦੀ ਦੇ ਨਾਂ 'ਤੇ ਕਿਸੇ ਪਰਸਨ ਦੇ ਨਾਂ 'ਤੇ ਇਲੈਕਸ਼ਨ ਨਹੀਂ ਲੜਿਆ ਜਾਵੇਗਾ, MP ਦਾ ਇਲੈਕਸ਼ਨ MP ਵਾਲਾ ਹੀ ਰਹੇਗਾ, ਔਰ ਪਾਰਟੀਆਂ ਉਸ ਦੇ ਵਿੱਚ ਜਾ ਕੇ ਕਹਿਣ ਕਿ ਨਹੀਂ ਅਸੀਂ ਤਾਂ ਮੋਦੀ ਨੂੰ ਲੀਡਰ ਬਣ ਕੇ ਚੱਲ ਰਹੇ ਹਾਂ, ਔਰ ਉਹਨਾਂ ਨੂੰ ਵੀ ਲੋਕ ਸਵੀਕਾਰ ਕਰ ਲੈਣ, ਫਿਰ ਕਿਵੇਂ ਗੱਲ ਬਣੇ? ਦੇਖੋ, ਇਹ ਤਾਂ ਇੱਕ ਹੀ ਹੈ ਨਾ ਜੀ, ਜਦੋਂ ਆਪਾਂ ਕਹਿੰਦੇ ਬਦਲਵੀਂ ਸਿਆਸਤ, ਤੀਜੇ ਬਦਲ ਦੀ ਗੱਲ ਕਰਦੇ ਹਾਂ, ਉਹਦਾ ਮਤਲਬ ਨੀਤੀਆਂ ਪਾਲਿਸੀਆਂ ਪਹੁੰਚਾਂ ਦਾ ਬਦਲਾਅ, ਬੰਦਿਆਂ ਦਾ ਬਦਲਾਅ ਨਹੀਂ, ਜਿਹਦਾ ਮਤਲਬ ਤੁਹਾਨੂੰ ਇੱਕ ਦੇਸ਼ ਦੇ ਵਿੱਚ ਸਿਮਿਲਰ ਚੀਜ਼ ਪੰਜਾਬ ਦੇ ਅੰਦਰ ਵੀ ਹੋਈ 2017 ਕੈਪਟਨ ਦੀ ਸਰਕਾਰ, ਕੈਪਟਨ ਦੇ ਨਾਂ 'ਤੇ ਚੋਣ ਲੜੀ ਗਈ, ਕਾਂਗਰਸ ਦੇ ਨਾਂ 'ਤੇ ਨਹੀਂ ਸੀਗੀ, ਮਤਲਬ ਦੋਵੇਂ ਪਾਰਟੀਆਂ ਦੇ ਨਾਲ ਸੀਗੀ। ਅਸੀਂ ਇਹ ਕਹਿ ਰਹੇ ਵੀ ਜਦੋਂ ਇੱਕ ਲੀਡਰ ਨੂੰ ਪਾਰਟੀ ਵੀ ਪ੍ਰੋਜੈਕਟ ਕਰ ਰਹੀ ਹੈ ਇਸ ਤਰੀਕੇ ਨਾਲ, ਤਾਂ ਉਸਨੂੰ ਕੌਣ ਬਦਲੇਗਾ? ਫਿਰ ਤਾਂ ਰੂਲਸ ਰੈਗੂਲੇਸ਼ਨ ਸਾਰੇ ਸਾਈਡ ਲਾਈਨ ਹੋ ਜਾਂਦੇ। ਇਹਦੇ ਵਿੱਚ ਦੇਖੋ ਤੁਸੀਂ ਕੀ ਆ, ਇਹ ਇੱਕ ਟ੍ਰਾਂਜੀਸ਼ਨਲ ਫੇਜ਼ ਆ, ਜਿਵੇਂ ਆਪਣਾ ਭਨੇਰ ਸਾਹਿਬ ਨੇ ਕਿਹਾ ਵੀ ਪੰਜਾਬ 'ਚ ਆਵਾਜ਼ਾਂ ਉੱਠ ਰਹੀਆਂ ਨੇ, ਸਵਾਲ ਹੋ ਰਹੇ ਨੇ ਆਪਣੇ ਆਪ 'ਚ, ਜਦੋਂ ਤੁਸੀਂ ਇਹਨੂੰ ਕਹਾਂ ਪੋਲੀਟਿਕਸ ਦੇ ਵਿੱਚ ਲੈ ਕੇ ਜਾਓਗੇ ਵੀ ਇਹਨਾਂ ਦੀ ਪੋਲੀਟੀਕਲ ਟ੍ਰਾਂਸਲੇਸ਼ਨ ਕੀ ਬਣਦੀ ਆ, ਇਹਦੀ ਪੋਲੀਟੀਕਲ ਟ੍ਰਾਂਸਲੇਸ਼ਨ ਬਣਦੀ ਆ ਫੈਡਰਲਿਜ਼ਮ ਦੀ, ਫੈਡਰਲ ਸਟਰਕਚਰ ਦੀ, ਉਹਦੇ ਆਧਾਰ 'ਤੇ ਸੋਚਣ ਦੀ, ਕਰਨ ਦੀ, ਵਿਚਾਰਨ ਦੀ। ਹੁਣ ਗਿਆਨ ਸਿੰਘ ਜੀ ਬੈਠੇ ਨੇ, ਤੁਸੀਂ ਖੇਤੀ ਦੀ ਗੱਲ ਕਰਦੇ ਹੋ, ਤੁਸੀਂ ਕਮਿਸ਼ਨ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਖੇਤੀ ਦੇ ਮਸਲੇ ਪ੍ਰਤੀ ਜਨਰਲ ਜਿਹੜੀ ਪਹੁੰਚ ਆ, ਸਮੇਤ ਪੰਜਾਬ ਕਿਸਾਨ ਯੂਨੀਅਨਾਂ ਦੀ, ਸਮੇਤ ਪੰਜਾਬ ਦੇ ਜਿਹੜੇ ਬੁੱਧੀਜੀਵੀ ਨੇ, ਬੇਸਿਕਲੀ ਰੋਂਗ ਆ, ਉਹ ਸਾਰੇ ਮਾਮਲੇ ਨੂੰ ਆਲ ਇੰਡੀਆ ਫਰੇਮਵਰਕ ਦੇ ਵਿੱਚ ਦੇਖਦੇ ਨੇ, ਆਲ ਇੰਡੀਆ ਫਰੇਮਵਰਕ ਦੇ ਵਿੱਚ ਦੇਖਦੇ ਨੇ, ਜਦੋਂ ਉਹਨਾਂ ਨੂੰ ਮਸਲੇ ਠੋਸ ਉਹਨਾਂ ਦੀ ਨਿਸ਼ਾਨਦੇਹ ਨਹੀਂ ਹੁੰਦੀ। ਮੈਂ ਕਹਿੰਦਾ ਸਵਾਮੀਨਾਥਨ ਕਮਿਸ਼ਨ ਆ, ਤੁਸੀਂ ਉਹ ਲਾਗੂ ਕਰ ਦਿਓ, ਪੰਜਾਬ ਦਾ ਮਸਲਾ ਕਿਸਾਨਾਂ ਦਾ ਫੇਰ ਵੀ ਨਹੀਂ ਹੱਲ ਹੁੰਦਾ। ਕਿਉਂ ਨਹੀਂ ਹੱਲ ਹੁੰਦਾ? ਪੰਜਾਬ ਦੇ ਵਿੱਚ ਫਸਲਾਂ ਦੀ ਕੋਸਟ ਆਫ ਪ੍ਰੋਡਕਸ਼ਨ ਬਹੁਤ ਹਾਈ ਆ, ਬੰਗਾਲ 'ਚ ਹੋਰ ਆ, ਬਿਹਾਰ 'ਚ ਹੋਰ ਆ, ਕਿਤੇ ਹੋਰ ਆ, ਨਾ ਜੀ
सिर्फ 6% जिहड़ी जिनस आ ਉਹ ਮਿਨੀਮਮ ਸਪੋਰਟ ਪ੍ਰਾਈਸ ਤੇ ਖਰੀਦੀ ਜਾਂਦੀ ਆ 94% ਵਾਲੇ ਤਾਂ ਕਹਿੰਦੇ ਆ ਵੀ ਸਾਡੀ ਮਿਨੀਮਮ ਤੇ ਖਰੀਦ ਲਓ ਸਾਡੀ ਤਾਂ ਜਾਨ ਬਚ ਜੂ 6% ਇਹ ਕਹਿੰਦੇ ਨੇ ਜਿਹੜੀ ਮਿਨੀਮਮ ਤੇ ਤੁਸੀਂ ਖਰੀਦ ਰਹੇ ਹੋ ਇਹਨੇ ਸਾਡੀ ਚੂਸ ਲਈ ਜਾਨ ਸਾਨੂੰ ਕਰਜ਼ਾਈ ਕਰਤੇ ਨੇ ਸੋ ਇਸ ਕਰਕੇ ਇਹ ਪੈਮਾਨੇ ਨੇ ਜਿਹੜੇ ਇਹ ਫੈਡਰਲਿਜ਼ਮ ਦੇ ਆਧਾਰ ਤੇ ਕੋਸਟ ਆਫ ਪ੍ਰੋਡਕਸ਼ਨ ਦੇ ਆਧਾਰ ਤੇ ਰੀਜਨ ਬੇਸ ਦੇ ਆਧਾਰ ਤੇ ਜਦੋਂ ਤੁਸੀਂ ਉਸ ਲੈਵਲ ਤੇ ਵਿਚਾਰ ਕੇ ਹੱਲ ਨਹੀਂ ਕਰਦੇ ਹੁਣ ਪੰਜਾਬ ਦਾ ਮਸਲਾ ਜੀ ਭੰਦੇਰ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਆ ਲੋਕਲ ਏਜੰਡੇ ਦੀ ਤੁਸੀਂ ਬਿਜਲੀ ਦੇ ਮੋਟਰਾਂ ਕਨੈਕਸ਼ਨ ਮੁਫਤ ਦੇਈ ਜਾਓ ਪਰ ਪੰਜਾਬ ਦਾ ਪਾਣੀ ਕਿੱਥੇ ਗਿਆ ਜੀ ਨਸਲਾ ਪਾਣੀ ਦਾ ਪਾਣੀ ਕਿੱਥੇ ਗਿਆ ਤੁਸੀਂ ਧਰਤੀ ਹੇਠਲਾ ਪਾਣੀ ਮਕਾਤਾ ਉਹ ਤਾਂ ਟਿਊਬਲ ਦੇ ਨੂੰ ਉਪਲਬਧੀ ਮੰਨੀ ਜਾਂਦੇ ਆ ਪੰਜਾਬ ਕੀ ਕਹਿੰਦਾ ਪੰਜਾਬ ਇਹੀ ਕਹਿੰਦਾ ਨਾ ਜੀ ਵੀ ਜਿਵੇਂ ਤੁਸੀਂ ਸਾਰੇ ਦੇਸ਼ 'ਚ ਵੰਡ ਕੀਤੀ ਦਰਿਆਵਾਂ ਦੇ ਪਾਣੀਆਂ ਦੀ ਉਸੇ ਕਾਨੂੰਨ ਅਨੁਸਾਰ ਪੰਜਾਬ ਇਹਨਾਂ ਮੁੱਦੇ ਤਾਂ ਜ਼ਿਕਰ ਹੀ ਨਹੀਂ ਹੋਇਆ ਇਹਨਾਂ ਚੋਣਾਂ ਵਿੱਚ ਮੁੱਦੇ ਤਾਂ ਪਾਸੇ ਕਰ ਦਿੱਤੇ ਗਏ ਸਿਆਸੀ ਪਾਰਟੀਆਂ ਪੰਜਾਬ ਦੇ ਮੁੱਦਿਆਂ ਨੂੰ ਸੰਬੋਧਨ ਨਹੀਂ ਹੋਣਾ ਚਾਹੁੰਦੀਆਂ ਚਲੋ ਇੱਕ ਮੈਂ ਛੋਟਾ ਹੋਰ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਫੈਸਲਾ ਦੇਸ਼ ਦਾ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ ਚਰਚਾ ਕਰ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਸੰਜੀਦਾ ਮੁੱਦੇ ਚਰਚਾ ਹੋਵੇ ਉਹਨਾਂ ਮੁੱਦੇ ਦੀ ਚਰਚਾ ਹੋਵੇ ਜਿਹੜੇ ਇਲੈਕਸ਼ਨ 'ਚ ਆਊਟ ਰਹੇ ਹਾਲਾਂਕਿ ਅਸੀਂ ਇਹਨਾਂ 'ਤੇ ਡਿਬੇਟਸ ਵੱਖਰੀਆਂ ਵੀ ਕੀਤੀਆਂ ਹੈਗੀਆਂ ਪੰਜਾਬ ਦੇ ਕੀ ਜੰਡੇ ਹੈਗੇ ਪੰਜਾਬ ਦੇ ਮੁੱਦੇ ਕੀ ਹੈਗੇ ਆ ਉਹਨਾਂ ਜ਼ਿਕਰ ਸ਼ਾਇਦ ਇਹ ਸਿਆਸਤਦਾਨ ਭੁੱਲ ਗਏ ਹੈਗੇ ਆ ਪਰ ਇਹਨਾਂ ਸਿਆਸਤਦਾਨ ਨੂੰ ਯਾਦ ਕਰਾਉਣਾ ਸਾਡੀ ਜ਼ਿੰਮੇਵਾਰੀ ਆ ਅਸੀਂ ਯਾਦ ਕਰਾਉਂਦੇ ਰਵਾਂਗੇ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਹੋਰ ਸਵਾਲ ਹੋਣਗੇ ਜ਼ਰੂਰ ਰਵਨੀਤ ਸਿੰਘ ਬਿੱਟੂ ਜਿੱਤ ਗਏ ਨੇ ਲੁਧਿਆਣਾ ਸੀਟ ਪਰ ਇੱਥੇ ਦੂਜੇ ਨੰਬਰ 'ਤੇ ਜਿਹੜੇ ਕੈਂਡੀਡੇਟ ਨੇ ਉਹ ਹੈਰਾਨ ਕਰਨ ਵਾਲੇ ਹੋ ਸਕਦੇ ਆ ਸ਼ਾਇਦ ਸਿਮਰਜੀਤ ਸਿੰਘ ਮੈਸ ਦੂਜੇ ਥਾਂ 'ਤੇ ਰਹੇ ਨੇ ਲਗਾਤਾਰ ਦੂਜੀ ਵਾਰ ਰਵਨੀਤ ਬਿੱਟੂ ਜਿੱਤੇ ਨੇ ਇੱਥੇ ਅਕਾਲੀ ਭਾਜਪਾ ਉਮੀਦਵਾਰ ਸੀਗੇ ਮਹੇਸ਼ ਚੰਦਰ ਗਰੇਵਾਲ ਉਹਨਾਂ ਨੂੰ ਤੀਜੀ ਥਾਂ ਹਾਸਿਲ ਹੋਈ ਹੈ ਸਿਮਰਜੀਤ ਮੈਸ ਲੋਕਲ ਲੀਡਰ ਵਜੋਂ ਆਪਣੀ ਪਛਾਣ ਕਾਇਮ ਕਰਨ ਵਿੱਚ ਕਾਮਯਾਬ ਰਹੇ ਨੇ ਹਿਮਾਚਲ ਵਿੱਚ ਵੀ ਭਾਜਪਾ ਵਰਕਰਾਂ ਵਿੱਚ ਖੁਸ਼ੀ ਲੈ ਰਹੇ ਚਾਰੇ ਸੀਟਾਂ ਜਿਹੜੀਆਂ ਨੇ ਬੀਜੇਪੀ ਦੇ ਖਾਤੇ ਵਿੱਚ ਜਿਹੜੀ ਅੱਗੇ ਬੀਜੇਪੀ ਵਧਦੀ ਨਜ਼ਰ ਆ ਰਹੀ ਔਰ ਲੀਡ ਜਿਹੜੀ ਹੈਗੀ ਉਹ 2 ਲੱਖ ਤੋਂ ਵਧੇਰੇ ਤਕਰੀਬਨ ਲੀਡ ਹੈਗੀ ਹੈ ਸਾਰੀਆਂ ਸੀਟਾਂ 'ਤੇ ਅਮੇਠੀ 'ਚ ਕਾਂਗਰਸ ਦੇ ਲਈ ਝਟਕਾ ਹੈਗਾ ਰਾਹੁਲ ਗਾਂਧੀ ਪਿੱਛੇ ਚੱਲ ਰਹੇ ਨੇ ਸਮ੍ਰਿਤੀ ਇਰਾਨੀ ਅੱਗੇ ਚੱਲ ਰਹੇ ਨੇ ਵਾਇਨਾਡ ਹਾਲਾਂਕਿ ਰਾਹੁਲ ਗਾਂਧੀ ਦੀ ਸੇਫਰ ਸੀਟ ਜਿਸ ਤਰੀਕੇ ਮੰਨੀ ਜਾ ਰਹੀ ਸੀ ਉਹ ਸੇਫਰ ਸੀਟ ਸਾਬਿਤ ਵੀ ਹੋਈ ਹੈ ਕਾਫੀ ਚੰਗੀ ਲੀਡ ਉੱਥੋਂ ਖਿੱਚ ਲਈ ਉਹਨਾਂ ਨੇ ਚੰਡੀਗੜ੍ਹ ਤੋਂ ਬੀਜੇਪੀ ਦੀ ਕਿਰਨ ਖੇਡ ਨੂੰ ਲੀਡ ਹਾਸਿਲ ਹੋਈ ਹੈ ਲੀਡ ਜ਼ਿਆਦਾ ਨਹੀਂ ਹੈਗੀ ਚੰਡੀਗੜ੍ਹ ਦੀ ਲੀਡ ਅਤੇ ਰੋਹਤਕ ਦੀ ਲੀਡ ਤਕਰੀਬਨ ਇੱਕੋ ਵਰਗੀ ਹੈ 8,000 ਦੇ ਆਲੇ ਦੁਆਲੇ ਜਿਹੜਾ ਹੈਗਾ ਵੋਟਾਂ ਦਾ ਅੰਕੜਾ ਘੁੰਮ ਰਿਹਾ ਬੇਗੂਸਰਾਏ ਵਿੱਚ ਗਿਰਰਾਜ ਸਿੰਘ ਰਿਕਾਰਡ ਜਿੱਤ ਵੱਲ ਵੱਧ ਰਹੇ ਨੇ ਵਾਧਾ ਜਿਹੜਾ ਹੈਗਾ ਵੱਡਾ ਫਰਕ ਜਿਹੜਾ ਹੈਗਾ ਉਹ ਉਹਨਾਂ ਨੂੰ ਮਿਲ ਚੁੱਕਿਆ ਵਾਧਾ ਜਿਹੜਾ ਹੈਗਾ ਹਾਸਿਲ ਹੋ ਚੁੱਕਾ ਸੋ ਇਹ ਜਿਹੜੀ ਤਸਵੀਰ ਹੈਗੀ ਹੈ ਨਜ਼ਰ ਆ ਰਹੀ ਹੈ ਰਣਜੀਤਾ ਮਹਿਤਾ ਰਾਹੁਲ ਨੂੰ ਗੜ੍ਹ ਵਿੱਚ ਹੀ ਟੱਕਰ ਮਿਲ ਰਹੀ ਹੈ ਹੁਣ ਤਾਂ ਬਾਕੀ ਦੇ ਗੜ੍ਹ ਤਾਂ ਅਸੀਂ ਸਾਈਡਲਾਈਨ ਕਰ ਵੀ ਦਈਏ ਹਰਿਆਣਾ ਵੀ ਭੁੱਲ ਜਾਈਏ ਪੰਜਾਬ ਦੀ ਵੀ ਨਾ ਗੱਲ ਕਰੀਏ ਜਿਹੜਾ ਕੋਰ ਸੀਗਾ ਅਮੇਠੀ ਵਿੱਚ ਜੇ ਵੀ ਰਾਹੁਲ ਪਿੱਛੇ ਚੱਲ ਰਹੇ ਨੇ ਇਹਨੂੰ ਕਿਵੇਂ ਦੇਖੀਏ ਦੇਖੋ ਜਿਹੜੀ ਵਾਨਰ ਦੀ ਸੀਟ ਆ ਉਹ ਅੱਗੇ ਨਹੀਂ ਚੱਲਦੇ ਉਹ ਜਿੱਤ ਚੁੱਕੇ ਨੇ ਮੈਂ ਤੁਹਾਨੂੰ ਅਪਡੇਟ ਕਰ ਦਵਾਂ ਤੇ ਜਿਹੜੀ ਇਹ ਵਾਲੀ ਸੀਟ ਹੈਗੀ ਹੈ ਇਹ ਵੀ ਚਿੰਤਾ ਨਾ ਕਰੋ ਜਦੋਂ ਪੂਰੇ ਰੁਝਾਨ ਆਣਗੇ ਤਾਂ ਨਿਸ਼ਚਿਤ ਤੌਰ ਤੇ ਰਾਹੁਲ ਗਾਂਧੀ ਜੀ ਇੱਥੋਂ ਵੀ ਜਿੱਤਣਗੇ ਪਰ ਟ੍ਰੇਲ ਕਰਨਾ ਵੀ ਆਪਣੇ ਆਪ ਵਿੱਚ ਵੱਡਾ ਸਵਾਲ ਹੈ ਨਾ ਪਰਿਵਾਰਕ ਸੀਟ ਰਹੀ ਹੋਵੇ ਦੇਖੋ ਜਦੋਂ ਇਸ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਇੱਕ ਇਮੋਸ਼ਨਲ ਲੈਟਰ ਵੀ ਲਿਖਦੇ ਹੋਣ ਉੱਥੇ ਦੇ ਵੋਟਰਸ ਦੇ ਲਈ ਕਿ ਉਹ ਚਿੱਠੀ ਉੱਥੇ ਦੀ ਜ਼ਬਾਨ ਵਿੱਚ ਨਹੀਂ ਲਿਖੀ ਗਈ ਆ ਲੋਕਾਂ ਨੂੰ ਸਮਝ ਨਹੀਂ ਆਈ ਆ ਰਾਹੁਲ ਗਾਂਧੀ ਜੋ ਕਹਿਣਾ ਚਾਹ ਰਹੇ ਸੀ ਉਹ ਕਹਿ ਨਹੀਂ ਪਾਏ ਦੇਖੋ ਜਦੋਂ ਵੱਡੇ ਲੀਡਰ ਦੋ ਜਗ੍ਹਾ ਤੋਂ ਚੁਣਾਵ ਲੜਦੇ ਨੇ ਤਾਂ ਕਈ ਵਾਰ ਅਕਸਰ ਹੁੰਦਾ ਹੈਗਾ ਕਿ ਜਿਸ ਜਗ੍ਹਾ 'ਤੇ ਹਲੇ ਇੰਨਾ ਟਾਈਮ ਨਹੀਂ ਦੇ ਪਾਉਂਦੇ ਤਾਂ ਉਸ ਜਗ੍ਹਾ ਦੇ ਉੱਪਰ ਵਿਕਲਪ ਨੂੰ ਚੁਣ ਲਿੱਤਾ ਜਾਂਦਾ ਪਰ ਮੇਰਾ ਇਹ ਮੰਨਣਾ ਹੈ ਬੇਟਾ ਇਸ ਵਾਰ ਤਾਂ ਸਵਾਲ ਹੀ ਇਹ ਸੀਗਾ ਵੀ ਦੂਜੀ ਥਾਂ 'ਤੇ ਚੋਣ ਲੜਾਈ ਇਸ ਲਈ ਜਾ ਰਹੀ ਹੈ ਕਿਉਂਕਿ ਅਮੇਠੀ ਕਮਜ਼ੋਰ ਲੱਗ ਰਿਹਾ ਨਹੀਂ ਐਸਾ ਕੁਛ ਨਹੀਂ ਹੈ ਜੀ ਉੱਥੇ ਦੀ ਭਰਪੂਰ ਡਿਮਾਂਡ ਸੀ ਜਨਤਾ ਚਾਹੁੰਦੀ ਸੀ ਕਿ ਉਹ ਵਰਨਾੜ ਤੋਂ ਇਲੈਕਸ਼ਨ ਲੜਨ ਤਾਂ ਹੀ ਉਹਨਾਂ ਨੇ ਉੱਥੋਂ ਦੇ ਇਲੈਕਸ਼ਨ ਲੜਿਆ ਔਰ ਬੜੀ ਜਲਦੀ ਸਵਾਲ ਚੁੱਕਦੇ ਸੀ ਬੜੀ ਜਲਦੀ ਭੁੱਲ ਗਏ ਹੋ ਮੋਦੀ ਸਾਹਿਬ ਦੋ ਥਾਵਾਂ ਤੋਂ ਕਿਉਂ ਲੜ ਰਹੇ ਆ ਕਿ ਜਿੰਨੇ ਪ੍ਰਧਾਨ ਮੰਤਰੀ ਬਣਨ ਲਈ ਯੋਗ ਹੋਣਾ ਹੁੰਦਾ ਉਹ ਦੋ ਥਾਵਾਂ ਤੋਂ ਲੜਦਾ ਜ਼ਰੂਰ ਹੈ ਦੇਖੋ ਐਸੀ ਗੱਲ ਨਹੀਂ ਹੈ ਉੱਥੇ ਦੀ ਜਨਤਾ ਦਾ ਡਿਮਾਂਡ ਸੀਗੀ ਕਿ ਰਾਹੁਲ ਗਾਂਧੀ ਜੀ ਉੱਥੋਂ ਲੜਨ ਤਾਂ ਹੀ ਉਹਨਾਂ ਨੂੰ ਸੱਦਾ ਬੁਲਾਰਾ ਦੇ ਕੇ ਉੱਥੋਂ ਲੜਾਇਆ ਗਿਆ ਸੀਗਾ ਅਤੇ ਉਹ ਬਹੁਤ ਦੁਪਹਿਰ ਦੇ ਕਰੀਬ ਉਹਨਾਂ ਦੇ ਨਤੀਜੇ ਆ ਗਏ ਸੀ ਅਤੇ ਉੱਥੇ ਤੋਂ ਉਹਨਾਂ ਜਿੱਤ ਹਾਸਿਲ ਕਰ ਲਈ ਸੀ ਗੱਲ ਇਸ ਸਮੇਂ ਇਹ ਹੈਗਾ ਕਿ ਅੱਜ ਜਿਹੜੇ ਚੁਣਾਵ ਦੇ ਨਤੀਜੇ ਆ ਰਹੇ ਨੇ ਜਿਸ ਤਰੀਕੇ ਨਾਲ ਪੂਰਾ ਪ੍ਰਚਾਰ ਭਾਜਪਾ ਦਾ ਚੱਲਿਆ ਜਿਸ ਤਰੀਕੇ ਨਾਲ ਆਪਾਂ ਇਹ ਕਹਿ ਲੀਜੀ ਪੂਰਾ ਚੁਣਾਵ ਆਯੋਗ ਹੀ ਹੈਕ ਕੀਤਾ ਗਿਆ ਸੀ ਬਾਰ ਬਾਰ ਕੰਪਲੇਂਟਾਂ ਹੋ ਰਹੀਆਂ ਸੀ ਚਾਹੇ ਉਹ ਮੋਦੀ ਹੈ ਚਾਹੇ ਉਹ ਸ਼ਾਹ ਹੈ ਚਾਹੇ ਇਹਨਾਂ ਦੇ ਮੰਤਰੀ ਹੈ ਉਹਦੇ ਬਾਵਜੂਦ ਚੁਣਾਵ ਆਯੋਗ ਮਤਲਬ ਆਪਣੀ ਅੱਖਾਂ ਮੁੰਦੇ ਬੈਠਾ ਸੀ ਔਰ ਕੋਈ ਵੀ ਐਕਸ਼ਨ ਨਹੀਂ ਲੈ ਰਿਹਾ ਸੀ ਬਾਰ ਬਾਰ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਜਾ ਰਹੀ ਸੀਗੀ ਆਚਾਰ ਸੰਹਿਤਾ ਦਾ ਉਲੰਘਣ ਬਾਰ ਬਾਰ ਹੋ ਰਿਹਾ ਸੀ ਅੱਜ ਤੱਕ ਉਹ ਗੱਲਾਂ ਦਾ ਜਵਾਬ ਨਹੀਂ ਮਿਲਿਆ ਜਦ ਮਸ਼ੀਨਾਂ ਹੋਟਲਾਂ 'ਚ ਮਿਲ ਰਹੀਆਂ ਨੇ ਈ ਵੀ ਐਮ ਮਸ਼ੀਨਾਂ ਗੱਡੀ ਦੀ ਡਿੱਕੀਆਂ 'ਚ ਮਿਲ ਰਹੀਆਂ ਨੇ ਈ ਵੀ ਐਮ ਮਸ਼ੀਨਾਂ ਟਰੱਕਾਂ 'ਚ ਮਿਲ ਰਹੀਆਂ ਨੇ ਅਤੇ ਅੱਜ ਵੀ ਉਸ ਚੀਜ਼ ਦਾ ਜਵਾਬ ਕਿਸੇ ਕੋਲ ਨਹੀਂ ਹੈਗਾ
हर चीज नूं दरकिनार करके इको ही पासे मोदी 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 कीती गई। ईवीएम करके हार गए तुसीं? मैं तुहानूं की कहा कि ईवीएम ट्रकां च मिलन करके हार गए जां चोण कमिशन ने आपदी जिम्मेवारी पूरी तरह नहीं निभाई तां हार गए? थोड़ी वजह तो होवे ना कोई। देखियो सारे फैक्टर इकट्ठे मैं तां मंनदी आं जी, जिहड़ी चीज़ां दे जवाब अज तक किसी नूं नहीं मिले, जिहड़ी मशीनां मिल रहियां सीगियां खुद चनोयो इनोग ने मन्निया कि इन्नी तादाद दी मशीनां गायब ने, ईवीएम विच घोटाला होया नहीं, इन्नी मशीन ईवीएम विच कोई घोटाला होया? मैं तुहानूं की दस रही हां, कोई धोखा कीता गया? जदों ईवीएम मशीन नूं लैके पहले दिन तो सवाल चुके जा रहे हैं, चुनाव आयोग खुद एक्सेप्ट कर रहा है कि इन्ने लख मशीनां गायब ने, उस तो बाद गड्डियां दे डिक्कियां दे विच मशीनां मिल रहियां ने, ट्रकां च मशीनां मिल रहियां ने। पर इस चोण कमिशन की भरोसेयोगता से सवाल उठता है तो फिर सानू टी एन सैशन साहब याद आते हैं जिहड़ा काम उन्होंने किया टी एन जी ने 90-92 दहाके दे विच। सवाल यह है ओहो जिहा चोण कमिशन ओहो जिहा चोण अफसर क्यों नहीं सानू मिल सकता, चोण कमिशन क्यों नहीं मिल सकता? देखो जी चोण कमिशन कल्ले दे उपर ही प्रश्न चिन्ह नहीं लग रहे, कोई भी जिहड़ा सरकारी अदारा मैनू तो नहीं हुण इस वेले कोई नज़र आ रहा, चाहे सुप्रीम कोर्ट है CBI आ ईवन फौज के उत्ते भी हुण प्रश्न चिन्ह लग रहे हैं, प्राइम मिनिस्टर ऑफिस से प्रश्न चिन्ह लग रहे हैं, हर एक चीज़ के उत्ते जित उत्ते प्रश्न चिन्ह का मतलब नहीं नहीं जित के उपर तो नहीं कोई प्रश्न चिन्ह मैं कह रहा, बट इनू एक प्रश्न चिन्ह लोगों के जी टोटल एक जी बेचैनी है वह तो अपन सारे जाहिर है कि प्रश्न चिन्ह लोग कोई सिर्फ पोलिटिकल पार्टीज़ का ही नहीं है, लोगों वालों भी प्रश्न चिन्ह लग रहे हैं। पर जो तुसी गल जितों शुरू होंगी भी कांग्रेस वाले पासे, कांग्रेस ने जिहड़ा एक सिस्टम स्टार्ट किया विक्टिम खुद बनी है कांग्रेस और बाकी पार्टियां भी बनिया ने कि जिहड़ा पोलिटिकल आइडियोलॉजी नूं टोटल तिलांजलि दे के एक नवा ही फॉर्मूला कढ़िया सी विनेबिलिटी कैंडीडेट नूं जदों तुसीं सिलेक्ट करना उहदी विनेबिलिटी देखदे आ बई जे असीं इह जितदा चाहे इहदे उत्ते क्रिमिनल केसिस होण इहदा साडी पार्टी दे नाल कोई लैणा देणा होवे इहदा लोकां नाल कोई किसे लैवल दे उत्ते जिहड़ी हैगी आ किसे लैवल ते उहदा कनैक्शन होवे जां ना होवे विनेबिलिटी देखदे, विनेबिलिटी किस तरह डिसाइड हुंदी आ इहदा वी कोई फॉर्मूला सानूं सामणे नहीं हैगा। पोलिटिकल पार्टी दा पतन इसे लई हो रिहा क्योंकि इह जिहड़ा विनेबिलिटी वाली गल आउंदी आ। बाकी रही गल चोण कमिशन की, मैंने याद आया जो टी एन सेशन की गल की आ, टी एन सेशन ने जो नुकसान इंडियन जी है इलैक्शन का किया उसनू नज़रअंदाज कर दिया कि जोड़ा तुम इलैक्शन एक्सपेंडिचर के उत्ते कैपिंग की वह चोण कमिशन के अधिकार खेत्र के है नहीं गा, और बई कोई भी कैंडीडेट जोड़ा है तुम जो भी मैक्सीम स्पेंडिंग इन्नी करे या तो आप स्टेट स्पेंड करे जी, हाँ जी स्टेट की स्पेंडिंग होगी और मैक्सीम त दे सकते, कोई कैंडीडेट है जी वह कहता जी मैं लोगों के अपना गल करनी है तो की हो जो तुम कैपिंग की प्रचार के उत्ते रोक लग गई तो पेड न्यूज़ जी पैदा हुई वह उस फैसले चो हुई कैपिंग की वजह करके है। बिल्कुल कैपिंग के जी है जो प्रचार के उत्ते जो लाती रोक ही लाती कि असी एदू वध नहीं कर सकते अपना एक्सपेंस, फिर पेड न्यूज़ पैदा हुई कि ब्लैक मनी के थ्रू लोग अपना उन्होंने आना शुरू किया और पेड न्यू जर्नलिस्ट जिहड़े पैकेजेस मीडिया हाउसेज नूं बिकने शुरू होए, ये उदू बाद चो बाद दा वतीरा शुरू होया, उस तो पहला थोनूं तुसीं जिहड़ा टी एन सेशन दा ये फैसला सी उस तो पहला थोनूं पेड न्यूज़ कदे सुणन नूं मिलदा ही नहीं सी, तो उदों एक लैजिटिमेट तरीके दे नाल एडवरटाइजमेंट हुंदी सी। सो ये तुसीं कह सकदे सी कि जी जिहड़े सारे खर्चे ने वह सारे का सारा उहदा ब्यौरा होवे ते इनकम टैक्स महकमा जिहड़ा है उसकी जिहड़ी हैगी है कोक करे उहदी करे भी ये पैसे आए कित्थों ते लगे कित्थे, तुहानूं लगदा कि उस फैसले ते नज़रसानी होनी चाहीदी है बिल्कुल बिल्कुल होना चाहिए। सो असी भी साड़ी प्रॉब्लम यह है कि असी बहुत छेती आइडल वर्शिप च पै जाने जी, एक परसनैलिटी ड्रिवन देश है वो कोई ना कोई एक परसनैलिटी लभ लेंदे ते उहदे मगर लग जाते, तो सो टी एन सेशन जिहड़े हैगे आ ਉਹ ਇੱਕ ਮਾਈਲਸਟੋਨ ਬਣ ਕੇ ਰਹਿ ਗਏ ਨੇ ਜੀ। ਹਾਂਜੀ ਉਹਨਾਂ ਨੇ ਬੜੇ ਇਸ ਦਾ ਮਤਲਬ ਇਹ ਹੋਇਆ ਪੰਦੇਸ਼ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਈਡਲ ਬਣ ਕੇ ਬਹਿ ਜਾਂਦੇ ਹੈਗੇ, ਸਵਾਲ ਇਹ ਹੈਗਾ ਕੋਈ ਇਹੋ ਜਿਹਾ ਕੋਈ ਚੋਣ ਕਮਿਸ਼ਨਰ ਸਾਡੇ ਕੋਲ ਇੰਡੀਆ ਵਿੱਚ ਆਇਆ ਹੀ ਨਹੀਂ ਜਿਹਦੀ ਅਸੀਂ ਐਗਜ਼ਾਮਪਲ ਦੇ ਸਕੀਏ? ਨਹੀਂ ਉਹ ਦਿੰਦੇ ਨਹੀਂ ਨਾ ਜੀ, ਉਸ ਤੋਂ ਬਾਅਦ ਜਿਹੜਾ ਚੋਣ ਜਿਹੜੀ ਆ ਹੁਣ VVPAT ਤੱਕ ਲਿਆਂਦਾ, ਉਹ ਟੀ ਐਨ ਸੈਸ਼ਨ ਨੇ ਥੋੜ੍ਹਾ ਲਿਆਂਦਾ, ਜਿਹੜੀ ਫੋਟੋ ਇਲੈਕਟੋਰਲ ਰੋਲਸ ਲਿਆਂਦੇ ਆ ਜਿਹਨੂੰ ਟੋਟਲ ਆਲਮੋਸਟ ਫੁੱਲ ਪਰੂਫ ਬਣ ਗਿਆ ਕਿ ਤੁਸੀਂ ਬੰਦਾ ਇੰਪਰਸਨੇਸ਼ਨ ਹੋ ਹੀ ਨਹੀਂ ਸਕਦੀ ਕਿ ਬੰਦਾ ਸਾਹਮਣੇ ਖੜਾ ਜੇ ਉਹ ਜਾਂ ਤਾਂ ਟੋਟਲ ਉਹਦਾ ਰਿਕਾਰਡ ਬਦਲਿਆ ਜਾਵੇ, ਇਹੋ ਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਉਹਦੇ ਵਿੱਚ ਥੋੜ੍ਹੀਆਂ ਚੇਂਜਸ ਆਈਆਂ ਨੇ ਟੀ ਐਨ ਸੈਸ਼ਨ ਨੇ ਸਾਰੀਆਂ। ਫਿਰ ਵੀ ਭਰੋਸੇਯੋਗਤਾ 'ਤੇ ਸਵਾਲ ਕਿਉਂ ਚੋਣ ਕਮਿਸ਼ਨ ਦੇ?
ਭਰੋਸੇ ਯੋਗਤਾ ਕੱਲੇ ਚੋਣ ਕਮਿਸ਼ਨ ਦੀ ਨਹੀਂ ਹੈ, ਭਰੋਸੇ ਯੋਗਤਾ ਚੋਣ ਕਮਿਸ਼ਨ ਦੀ ਗੱਲ ਇੰਨੀ ਨਹੀਂ ਗੱਲ ਹੈਗੀ। ਜਿਹੜਾ ਜਿਹੜੀ ਬੇਵਿਸ਼ਵਾਸੀ ਆ ਉਹ ਜਿਹੜਾ ਐਵਰੇਜ ਪੋਲੀਟੀਸ਼ੀਅਨ ਆ ਉਹਦੀ ਆ, ਉਹਦੇ ਉੱਤੇ ਲੋਕ ਇਹ ਕਹਿੰਦੇ ਆ ਵੀ ਇਹ ਕੁਛ ਵੀ ਕਰ ਸਕਦੇ ਆ। ਸੋ ਇਹ ਕਿਸੇ ਵੀ ਚੀਜ਼ ਨੂੰ ਚੋਣ ਕਮਿਸ਼ਨ ਨੂੰ ਟੂਲ ਬਣਾ ਲਿਆ ਜਾਂਦਾ। ਹਾਂਜੀ ਵੀ ਇਹ ਕਿਸੇ ਚੀਜ਼ ਨੂੰ ਆਪਣੇ ਵਾਸਤੇ ਇਸਤੇਮਾਲ ਕਰਨ ਵਾਸਤੇ ਕਿਸੇ ਚੀਜ਼ ਨੂੰ ਵੀ ਸੈਬੋਟਾਜ ਕਰ ਸਕਦੇ ਆ, ਕਿਸੇ ਜਿਹੜਾ ਹੈਗਾ ਜੀ ਟੋਟਲੀ ਉਸਨੂੰ। ਬਹੁਤ ਬਹੁਤ ਗੰਭੀਰ ਸਵਾਲ ਆ ਤੁਹਾਡਾ। ਡਾਕਟਰ ਗਿਆਨ ਸਿੰਘ ਜੀ, ਕੋਈ ਹੈ ਸੰਸਥਾ ਇਹੋ ਜਿਹੀ ਬੱਚੀ ਜਿਹੜਾ ਜਿਹਦਾ ਸਿਆਸੀ ਘਰ ਨਾ ਹੋਇਆ ਹੋਵੇ? ਮੈਨੂੰ ਲੱਗਦਾ ਕਿ 1980 ਤੱਕ ਕਾਂਗਰਸ ਦਾ ਜਿਹੜਾ ਰੂਲ ਸੀ ਉਹਦੇ ਵਿੱਚ, ਪਲੈਨਿੰਗ ਪੀਰੀਅਡ ਕਹਿੰਦੇ ਉਹਨੂੰ ਅਸੀਂ, ਉਹਦੇ ਵਿੱਚ ਡਿਸਪੈਰਿਟੀਜ਼ ਘਟੀਆਂ ਨੇ। 1980 ਤੋਂ ਬਾਅਦ ਇਹ ਪ੍ਰਾਈਵੇਟਾਈਜੇਸ਼ਨ ਵੱਲੋਂ ਅਸੀਂ ਚੱਲ ਪੈਂਦੇ ਹਾਂ, 91 ਜਾ ਕੇ ਡਿਕਲੇਅਰ ਕਰ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਤਾਂ ਜਿਹੜਾ ਹੈਗਾ ਸੰਸਥਾਵਾਂ ਨੂੰ ਇਕੱਲੇ ਹੋਣ ਵਾਲਿਆਂ ਨੇ ਨਹੀਂ, ਦੋਨਾਂ ਨੇ NDA ਅਤੇ UPA ਨੇ ਸੰਸਥਾਵਾਂ ਨੂੰ ਤੋੜਿਆ ਹੈਗਾ। ਅਤੇ ਜਿਹੜੇ ਹੁਣ ਕਾਂਗਰਸ ਦਾ ਗੱਲ ਕਰ ਰਹੇ ਸੀ ਹਾਰਨ ਦੀ, ਪਿਛਲੇ 5 ਸਾਲ ਦੇ ਵਿੱਚ ਅਪੋਜੀਸ਼ਨ ਦੀ ਪਾਰਟੀ ਸੀ, ਅਤੇ ਨੈਸ਼ਨਲ ਲੈਵਲ ਦੀ ਅਪੋਜੀਸ਼ਨ ਪਾਰਟੀ ਦੇ ਤੌਰ 'ਤੇ ਇਹ ਫੀਲਡ ਦੇ ਵਿੱਚ ਕੀ ਕੀਤਾ, ਜਿਹੜੇ ਮੁੱਦੇ ਲਏ ਉਹ ਵੀ ਮਤਲਬ ਸਰਫੇਸ ਲੈਵਲ 'ਤੇ ਲਏ, ਜਿਹੜੇ ਲਏ ਅਤੇ ਲੋਕਾਂ ਦੀ ਬੇਰੁਜ਼ਗਾਰੀ ਬਾਰੇ, ਲੋਕਾਂ 'ਚ ਵੱਧ ਰਹੀ ਆਰਥਿਕ ਪਾੜੇ ਬਾਰੇ, ਕਿਸਾਨਾਂ ਖੇਤ ਮਜ਼ਦੂਰਾਂ ਪੇਂਡੂ ਕਾਰੋਬਾਰ ਦੀਆਂ ਸਮੱਸਿਆਵਾਂ ਬਾਰੇ, ਉਹ ਮੁੱਦੇ ਤਾਂ ਛੂਹੇ ਹੀ ਨਹੀਂ ਹੈਗੇ। ਅਤੇ ਇੱਕ ਬੰਦੇ ਨੂੰ ਲੈ ਕੇ ਉਹਨੂੰ ਮਤਲਬ ਕੰਡੈਮ ਕਰਨਾ ਜਾਂ ਗਲੋਰੀਫਾਈ ਕਰਨਾ, ਉੱਧਰ ਨੂੰ ਜ਼ਿਆਦਾ ਚੱਲਿਆ ਜਿਹੜੇ ਆਰਥਿਕ ਮੁੱਦੇ ਛੱਡੇ ਨੇ। ਪਰ ਮੈਨੂੰ ਇਹ ਲੱਗਦਾ 1991 ਤੋਂ ਬਾਅਦ ਤਾਂ ਦੋਨਾਂ ਦਾ ਆਰਥਿਕ ਮਾਡਲ ਇੱਕ ਹੈ, ਸਗੋਂ ਜਿਹੜੀ ਪਹਿਲੀ ਰੂਲ ਕਰ ਰਹੀ ਪਾਰਟੀ ਹੈ ਦੂਜੀ ਉਦੋਂ ਮਾੜਾ ਆਰਥਿਕ ਮਾਡਲ ਲੈ ਕੇ ਆਉਂਦੀ ਹੈ, ਅਤੇ ਜਿਹੜੇ ਅਪੋਜੀਸ਼ਨ 'ਚ ਬੈਠੇ ਨੇ ਉਹਨਾਂ ਦੀ ਸਾਇਲੈਂਟ ਸਪੋਰਟ ਹੁੰਦੀ ਹੈ, ਕਦੇ ਵੀ ਪਬਲਿਕਲੀ ਮਤਲਬ ਉਹਨੂੰ ਕੰਡੈਮ ਨਹੀਂ ਕਰਦੇ ਅਤੇ ਉਦੋਂ ਕੋਈ ਪਬਲਿਕ ਡਿਬੇਟ ਵੀ ਨਹੀਂ ਕਰਾਉਂਦੇ। ਪਰ ਡਾਕਟਰ ਗਿਆਨ ਸਿੰਘ, ਇਹ ਜਿਹੜਾ ਪੋਲੀਟੀਕਲ ਸਿਨੈਰੀਓ ਸੀਗਾ ਜਿਹੜਾ ਇਸ ਵਾਰ ਦੇ ਇਲੈਕਸ਼ਨ ਵਿੱਚ ਸੀਗਾ, ਜਿਸ ਦੇ ਵਿੱਚ ਬੀਜੇਪੀ ਨੈਸ਼ਨਲਿਜ਼ਮ ਦੀ ਗੱਲ ਕਰ ਰਹੀ ਸੀ, ਬਾਕੀ ਮੁੱਦੇ ਛੇੜ ਰਹੀ ਸੀ, ਕਾਂਗਰਸ ਇੱਕ ਗੱਲ ਬੜੀ ਪ੍ਰੋਮੀਨੈਂਟ ਤਰੀਕੇ ਨਾਲ ਕਰ ਰਹੀ ਸੀ ਲੋਕਾਂ ਦੇ ਵਿਚਾੜੇ ਜਾ ਕੇ ਕਿ ਅਸੀਂ ਕਿਸਾਨਾਂ ਲਈ ਵੀ ਜਿਹੜਾ ਹੈਗਾ ਸੈਪਰੇਟ ਬਜਟ ਲੈ ਕੇ ਆਵਾਂਗੇ, ਕਿਸਾਨਾਂ ਦਾ ਬਜਟ ਹੀ ਵੱਖਰਾ ਹੋਏਗਾ ਪੂਰਾ ਪੂਰਾ, ਇਸ ਮੁੱਦੇ ਨੂੰ ਉਹ ਚੁੱਕ ਰਹੇ ਸੀ। ਕੀ ਇਹ ਡਾਇਲੋਗ ਪ੍ਰੋਪਰ ਨਹੀਂ ਜਾ ਪਾ ਰਿਹਾ ਲੋਕਾਂ ਤੱਕ, ਜਾਂ ਲੋਕ ਇਮੋਸ਼ਨਲ ਹੋ ਕੇ ਹੀ ਦੂਜੇ ਪਾਸੇ ਨੂੰ ਤੁਰ ਪਏ ਨੇ? ਦੋ ਗੱਲਾਂ ਨੇ ਗਗਨ ਜੀ। ਪਹਿਲੀ ਗੱਲ ਤਾਂ ਜੇ ਦਰਖਤ ਨੂੰ ਭੁਲੇਖਾ ਪੈ ਜਾਵੇ ਕਿ ਅਮਰਵੇਲ ਉਹਦੇ ਉੱਪਰ ਆ ਕੇ ਉਹਨੂੰ ਛੌਂ ਦਊਗੀ, ਹਨੇਰੀ ਤੋਂ ਬਚਾਊਗੀ, ਤਾਂ ਦਰਖਤ ਦੀ ਮੂਰਖਤਾ ਹੁੰਦੀ ਹੈ। ਇਸ ਤਰ੍ਹਾਂ ਜੇ ਵਰਕਿੰਗ ਕਲਾਸ ਇਹਨਾਂ ਭੁਲੇਖਿਆਂ 'ਚ ਪੈ ਜਾਵੇ ਕਿ ਜਿਹੜੇ 1% ਦੀ ਪ੍ਰੋਟੈਕਸ਼ਨ ਵਾਲੇ ਇਕਨੋਮਿਕ ਮਾਡਲ ਬਣਾਉਣ ਵਾਲੇ ਨੇ ਉਹਨਾਂ ਨੂੰ ਕੁਛ ਕਰਨਗੇ, ਤਾਂ ਉਦੋਂ ਵੱਡਾ ਧੋਖਾ ਖਾਣ ਵਾਲੇ ਨਹੀਂ ਹੁੰਦੇ ਹੈਗੇ। ਦੂਜੀ ਗੱਲ, ਇਹ ਜਿੰਨਾ ਕੁਛ ਹੋ ਰਿਹਾ ਉਹ 'ਚ ਜਿਹੜਾ ਮੈਨੂੰ ਦਿਖਦਾ, ਮੈਨੂੰ ਨਹੀਂ ਦਿਖਦਾ ਕਿ ਆਮ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਹੈ, ਇਹ ਵਾਅਦੇ ਦੇ ਦਾਅਵੇ ਹਕੀਕਤਾਂ 'ਚ ਨਹੀਂ ਬਦਲਦੇ। ਠੀਕ ਹੈ ਮਾਲੀ ਸਾਹਿਬ, ਮਾਲੀ ਸਾਹਿਬ, ਹੁਣ ਲੋਕ ਇਹ ਚਰਚਾ ਕਰਨ ਲੱਗ ਪਏ ਸੋਸ਼ਲ ਮੀਡੀਆ 'ਤੇ, ਮੈਂ ਉਹਨਾਂ ਦਾ ਸਵਾਲ ਵੀ ਲੈਣਾ ਹੈ, ਉਹ ਕਹਿੰਦੇ ਵੀ ਪਹਿਲਾਂ ਅਸੀਂ 15 ਲੱਖ ਗਵਾਲੇ ਸੀ, ਹੁਣ 32 ਗਵਾਲੇ। ਦੇਖੋ ਇੱਕ ਗੱਲ ਤਾਂ ਸਾਫ਼ ਆ, ਮੈਂ ਨਹੀਂ ਇਸ ਗੱਲ ਦਾ ਹਾਮੀ ਵੀ ਸਰਕਾਰ ਕੋਈ ਵੀ ਪਾਲਿਸੀ ਕਰਦੀ ਆ, ਕੋਈ ਵੀ ਨੀਤੀ ਬਣਾਉਂਦੀ ਆ, ਉਹਦਾ ਕੋਈ ਮਤਲਬ ਨਹੀਂ ਹੁੰਦਾ। ਦੇਖੋ ਤੁਸੀਂ ਇਹ ਦੇਖੋ, ਸਾਡੇ ਰਾਈਟ ਟੂ ਇਨਫੋਰਮੇਸ਼ਨ ਦਾ ਐਕਟ ਆਇਆ, ਸਾਡੇ ਮਨਰੇਗਾ ਆਇਆ, ਹੈ ਜੀ, ਕਿੰਨੀਆਂ ਆਈਆਂ ਸਕੀਮਾਂ ਜਦੋਂ ਸਰਕਾਰ ਲੈ ਕੇ ਆਉਂਦੀ ਆ ਉਹ ਲੋਕਾਂ ਨੂੰ ਸੰਬੋਧਿਤ ਹੁੰਦੀਆਂ। ਵੱਖਰੀ ਗੱਲ ਆ ਵੀ ਉਹਨਾਂ ਨੂੰ ਪ੍ਰੋਪਰਲੀ ਇੰਪਲੀਮੈਂਟ ਨਹੀਂ ਕੀਤਾ ਜਾਂਦਾ, ਜਾਂ ਉਹਨਾਂ ਨੂੰ ਲਾਗੂ ਕਰਨ ਵਾਲੀਆਂ ਜਿਹੜੀਆਂ ਫੋਰਸਿਸ ਨੇ ਉਹਨਾਂ ਨੂੰ ਸਹੀ ਨਹੀਂ ਤਰੀਕੇ ਨਾਲ ਨਹੀਂ ਕਰਦੀਆਂ। ਰਾਹੁਲ ਗਾਂਧੀ ਜਿਹੜੀ ਲੈ ਕੇ ਆਇਆ ਸੀ ਯੋਜਨਾ, ਮੈਨੂੰ ਲੱਗਦਾ ਆਪਣੇ ਆਪ 'ਚੋਂ ਚੰਗੀ ਯੋਜਨਾ ਸੀ। ਮੈਂ ਇਸ ਕਰਕੇ ਵੀ ਕਿਉਂਕਿ ਰਾਹੁਲ ਗਾਂਧੀ ਲੈ ਕੇ ਆਇਆ ਇਹਦੇ ਨਾਲ ਕੁਛ ਨਹੀਂ ਬਣਨਾ, ਕਿਉਂਕਿ ਇੱਕ ਵਿਦ ਇਨ ਸਿਸਟਮ ਕੀ ਵੱਧ ਤੋਂ ਵੱਧ ਪੋਸੀਬਲ ਹੋ ਸਕਦਾ ਉਹਦੀ ਲੋਕ ਆਸ ਰੱਖਦੇ ਨੇ। ਜੇ ਰਾਹੁਲ ਗਾਂਧੀ ਦੀ ਉਹੀ ਯੋਜਨਾ ਲਾਗੂ ਹੁੰਦੀ ਤਾਂ ਹੋ ਸਕਦਾ, ਜੇ ਅੱਜ ਮੋਦੀ ਦੀ ਸਾਲਾਨਾ 6,000 ਰੁਪਏ ਦੀ ਆਪਾਂ ਕਹੀਏ ਬੜੀ ਇਫੈਕਟਿਵ ਆ, ਜੇ ਉਹਦੀ 72,000 ਆਪਾਂ ਉਹਨੂੰ ਕਹੀਏ ਉਹ ਕੋਈ ਇਫੈਕਟਿਵ ਨਹੀਂ, ਜਾਂ ਮਨਰੇਗਾ ਕੋਈ ਇਫੈਕਟ ਨਹੀਂ, ਰਾਈਟ ਟੂ ਇਹ ਨਹੀਂ। ਕਾਨੂੰਨ ਜਦੋਂ ਬਣਦੇ ਨੇ ਉਹ ਕਿਤੇ ਨਾ ਕਿਤੇ ਚੇਂਜ ਲਿਆਉਂਦੇ ਨੇ, ਗੱਲ ਆ ਉਹਨਾਂ ਕਾਨੂੰਨਾਂ ਨੂੰ ਸਹੀ ਰੂਪ 'ਚ ਸਮਝਣ ਅਤੇ ਲਾਗੂ ਕਰਾਉਣ ਦੀ ਗੱਲ ਆ ਜਿਹੜੀ। ਸੋ ਇਸ ਕਰਕੇ ਇੱਕ ਹੁਣ ਆ ਗਿਆ ਮੋਦੀ ਆ ਗਿਆ ਨਾ ਜੀ, ਉਹਨੇ ਕਹਿ ਤਾ ਕੋਈ ਮੰਗਾਂ ਨਹੀਂ ਹੁੰਦੇ, ਕੋਈ ਮਸਲੇ ਨਹੀਂ ਹੁੰਦੇ, ਦੇਸ਼ ਅਤੇ ਕੌਮ ਸਭ ਤੋਂ ਵੱਡਾ ਸਵਾਲ ਹੁੰਦਾ ਸਾਨੂੰ ਭੁੱਖੇ ਸੌਣਾ ਪੈ ਜੇ, ਠੀਕ ਆ ਲੋਕਾਂ ਨੇ ਪ੍ਰਵਾਹ ਕਰਨਾ। ਇੱਕ ਮਿੰਟ ਤੁਹਾਡੇ ਜ਼ਰੂਰ ਲੈਣਾ ਚਾਹੁੰਦਾ ਮੈਂ, ਕੈਪਟਨ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਉਹਨਾਂ ਨੇ ਸਿੱਧਾ ਕਹਿ ਤਾ ਕਿ ਜਿਹੜਾ ਫੌਜ ਮੁਖੀ ਨਾਲ ਸਿੱਧੂ ਸਾਹਿਬ ਦੀਆਂ ਜੱਫੀਆਂ ਸੀਗੀਆਂ ਉਹ ਉਹਦੇ ਕਰਕੇ ਨੁਕਸਾਨ ਹੋਇਆ। ਫਿਰ ਇਹ ਕੈਪਟਨ ਅਮਰਿੰਦਰ ਸਿੰਘ ਦਾ ਹੋ ਸਕਦਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਜਿਹੜਾ ਇਲੈਕਸ਼ਨ ਦੇ ਤੁਸੀਂ ਦੇਖੋ ਉਹ ਪੰਜਾਬ ਦੇ ਵਿੱਚ ਜਿਹੜਾ ਮੋਦੀ ਦਾ ਡਿਸਕੋਰਸ ਸੀਗਾ ਜਾਂ ਉਹਦਾ ਗੱਲ ਕਰਨ ਦਾ ਤਰੀਕਾ ਸੀ ਉਹਦੇ ਬਰਾਬਰ ਆਪਣੇ ਆਪ ਨੂੰ ਕੰਪੀਟ ਕਰ ਰਹੇ ਸੀ, ਜਿਹੜੀ ਉਹ ਔਰ ਨੈਸ਼ਨਲਿਜ਼ਮ ਦੇ ਉੱਤੇ
फिर फौज के उत्ते सारे का सारा वो गल कर रहे थे जेडे पाकिस्तानी फौज फौजी मुखी में जो जफी पाने गल इशू बनता सी फिर वह फायदा भी जोड़ा है कांग्रेस को मिले कि जोड़ा लांघा बनया करतारपुर साहब का मोदी वाला एजेंडा चला के काफी हद तक सक्सेसफुल रहे जो माली साहब ने कहा एक नैशनल लैवल जो देखते हो देश भर एक माहौल बनया है कि नैशनल एक नैशनलिज्म का माहौल बनया जिस बाकी सारे मुद्दे क्लाउड हो रहे ये हिस्टरी दे विच कई बारी होया और पॉलिटिक्स और दे कौमां दीआं जिहड़ियां हुंदीआं ने डिवेलपमेंट या एवोल्यूशन दे विच एक हिस्सा हुंदी है तो मार्क्स ने पहला ही कह दिता सी कि जी इहदा हर एक चीज़ का एक एंटी थीसिस बनेगा इहदा यह भी किसी चीज़ का एंटी थीसिस सी इसका भी एक अगे एंटी थीसिस बनेगा सो ये जी आने वाले दिनों के जी सियासत जी है पंजाब दे विच स्पेशली जी नवजोत सिद्धू जो मैं कैप्टन अमरिंदर सिंह का जो बयान बर्दाश्त नहीं है फौज मुखी नाल नहीं कैप्टन अमरिंदर सिंह का जो जरा बयान है यह मेरे हिसाब के नवजोत सिद्धू चूंडी वड्डी लगती है क्योंकि नवजोत सिद्धू ने इलेक्शन तो पहला उन्होंने चूंडी वड्डी सी मैं लगता वो वापस मोड़ा पाया क्योंकि जो नवजोत सिद्धू ने बयान दिता सी कि जे 13 सीटां नहीं आउंदियां ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਕਿਉਂਕਿ ਉਹ ਆਪਸ 'ਚ ਉਹਨਾਂ ਦਾ ਮੈਚ ਫਿਕਸਿੰਗ ਹੈ ਸੋ ਕੈਪਟਨ ਅਮਰਿੰਦਰ ਸਿੰਘ ਨੇ ਚੱਕ ਕੇ ਵਾਪਸ ਬਾਲ ਨਵਜੋਤ ਸਿੱਧੂ ਵੱਲ ਸਿੱਟਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜਾ ਕੋਈ ਨੁਕਸਾਨ ਹੋਇਆ ਪਾਰਟੀ ਦਾ ਉਹਨਾਂ ਦੀ ਬਿਆਨਬਾਜ਼ੀ ਔਰ ਨਵਜੋਤ ਸਿੱਧੂ ਦੇ ਐਕਸ਼ਨਸ ਕਰਕੇ ਹੋਇਆ ਸੋ ਇੱਕ ਲੈਵਲ ਦੇ ਉੱਤੇ ਵੀ ਜਿਹੜੀਆਂ 13 ਸੀਟਾਂ ਨਾ ਆਉਣ ਦਾ ਜਿਹੜਾ ਸਵਾਲ ਆ ਉਹਨੂੰ ਪ੍ਰੀਐਮਪਟ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਤਾਂ ਇਹਨੂੰ ਇਸ ਤਰ੍ਹਾਂ ਵੀ ਦੇਖਦਾ ਠੀਕ ਹੈ ਡਾਕਟਰ ਗਿਆਨ ਸਿੰਘ ਕੁਝ ਕਹਿਣਾ ਚਾਹ ਰਹੇ ਸੀ ਹਾਂ ਜੇ ਕੁਝ ਮਾਲੀ ਉਹਨਾਂ ਨੇ ਕਿਹਾ ਹੈ ਮੇਰਾ ਉਹਦੇ ਨਾਲ ਸਹਿਮਤੀ ਹੈ ਇਹਨਾਂ ਨੇ ਕਿਹਾ ਕਿ ਵਿਦਿਨ ਦੀ ਗਿਵਨ ਸਿਸਟਮ ਜੋ ਕੁਝ ਹੋ ਸਕਦਾ ਹੈਗਾ ਵਿਦਿਨ ਦੀ ਗਿਵਨ ਸਿਸਟਮ ਜਿਹੜੀ 72,000 ਦੀ ਗੱਲ ਹੈ ਉਹ ਤੇ ਪਾਇਲਟ ਪ੍ਰੋਜੈਕਟ ਚੱਲਣਗੇ ਬਾਅਦ 'ਚ ਪਤਾ ਲੱਗੂ ਵੀ ਉਹ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ ਦੂਜੀ ਗੱਲ ਜਿਹੜੀ ਗੱਲ ਗਗਨ ਉਹਨਾਂ ਨੇ ਕਿਹਾ ਸੀ ਬਜਟ ਵਾਲੀ ਗੱਲ ਉਹਦੇ ਬਾਰੇ ਮੇਰਾ ਤਾਂ ਜਵਾਬ ਇਹ ਹੈ ਕਿ ਵਾਅਦੇ ਦਾਅਵੇ ਅਤੇ ਡਿਲੀਵਰੀ ਦੇ ਵਿੱਚ ਜਿਹੜਾ ਫਰਕ ਹੈ ਫਿਰ ਤੁਹਾਡੇ ਕਹੀਆਂ ਗੱਲਾਂ 'ਤੇ ਲੋਕ ਯਕੀਨ ਕਰਨਾ ਵੀ ਛੱਡ ਜਾਂਦੇ ਨੇ ਜਿਹੜੀ ਗੱਲ ਤੁਸੀਂ ਕਹੀ ਸੀ ਮਾਲੀ ਸਾਹਿਬ ਵਿਦਿਨ ਦੀ ਗਿਵਨ ਸਿਸਟਮ 2,65,000 ਕਰੋੜ ਰੁਪਏ ਦੇ ਪਿਛਲੇ 17 ਸਾਲਾਂ ਤੋਂ ਇੰਪਲੀਸਿਟ ਟੈਕਸੇਸ਼ਨ ਹੈ ਐਗਰੀਕਲਚਰ ਸੈਕਟਰ 'ਤੇ ਸੋ ਐਗਰੀਕਲਚਰ ਨੂੰ ਦੇਣ ਲਈ ਤਾਂ 45,00,000 ਕਰੋੜ ਰੁਪਇਆ ਪਿਆ ਜਿਹੜਾ ਡਿਊ ਐਗਰੀਕਲਚਰ ਦਾ ਇਹ ਵਿਦਿਨ ਦੀ ਗਿਵਨ ਸਿਸਟਮ ਜਿਹੜਾ ਹੈਗਾ ਸਿਰਫ 72,000 ਕਰੋੜ ਰੁਪਏ ਦੀ ਆਮਦਨ ਦਾ ਰੌਲਾ ਨਹੀਂ ਹੈ ਜਾਂ ਡਿਫਰੈਂਸ ਰੌਲਾ ਤਾਂ 7 ਬੁਨਿਆਦੀ ਲੋੜਾਂ ਨੂੰ ਪੂਰਾ ਕਰਨ ਦਾ ਹੈਗਾ 7 ਬੁਨਿਆਦੀ ਲੋੜਾਂ ਵਿਦਿਨ ਦੀ ਗਿਵਨ ਸਿਸਟਮ ਪੂਰੀਆਂ ਹੁੰਦੀਆਂ ਨੇ ਰੌਲਾ ਕਿ ਉੱਪਰਲੇ 1% ਦਾ ਮੋਹ ਛੱਡਣਾ ਪਊਗਾ ਜੇ ਛੱਡਣ ਲਈ ਉੱਪਰਲੀਆਂ ਪਾਰਟੀਆਂ ਤਿਆਰ ਨੇ ਤੁਸੀਂ ਉਹਦੇ ਸੰਬੰਧ ਦੇ ਵਿੱਚ ਨਾ ਜੀ ਅਲਟਰਨੇਟਿਵ ਦਿਓ ਨਾ ਜੀ ਆਲੋਚਨਾ ਜੇ ਕੋਈ ਵੀ ਚੀਜ਼ ਆਉਂਦੀ ਹੈ ਆਪਾਂ ਆਲੋਚਨਾ ਕਰਦੇ ਹਾਂ ਉਹਦੀ ਸਾਡਾ ਹੱਕ ਬਣਦਾ ਇਹਦੇ ਨਾਲ ਨਹੀਂ ਮਸਲਾ ਹੱਲ ਹੁੰਦਾ ਇਹਦੇ ਨਾਲ ਨਹੀਂ ਉਹਦੇ ਵਿੱਚ ਸਾਨੂੰ ਕੋਈ ਨਾ ਕੋਈ ਬਲੂਪ੍ਰਿੰਟ ਦੇਣਾ ਚਾਹੀਦਾ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਬਹੁਤ ਸਹੀ ਗੱਲ ਉਹਦਾ ਅਲਟਰਨੇਟਿਵ ਦਾ ਸਿੱਧਾ ਹੈਗਾ ਉੱਪਰਲੇ 1% ਦਾ ਮੋਹ ਛੱਡ ਦਿਓ ਤੇ ਜਿਹੜਾ ਹੈਗਾ ਇਹ ਵੇਗ ਟਰਮ ਆ ਨਾ ਜੀ ਵੇਗ ਟਰਮ ਤਾਂ ਮਤਲਬ ਗਾਹ ਹੁੰਦਾ ਵੀ ਮਨਰੇਗਾ ਠੀਕ ਆ ਜਾਂ ਨਹੀਂ ਆਹ ਠੀਕ ਆ ਜਾਂ ਨਹੀਂ ਆਹ ਠੀਕ ਆ ਜਾਂ ਨਹੀਂ 2008 ਤੋਂ ਬੇਲ ਆਊਟ ਪੈਕੇਜ ਚੱਲਿਆ ਆ ਰਿਹਾ ਬੇਲ ਆਊਟ ਪੈਕੇਜ ਦੀ ਕੀ ਜਸਟੀਫਿਕੇਸ਼ਨ ਹੈ ਉਹ ਛੱਡਿਆ ਜਾ ਸਕਦਾ ਉਹ ਇੱਧਰ ਦਿੱਤਾ ਜਾ ਸਕਦਾ ਚਲੋ ਇਹ ਆਪਾਂ ਕਿਤੇ ਫਿਰ ਬਹਿਸ ਕਰਾਂਗੇ ਚਲੋ ਬਹੁਤ ਬਹੁਤ ਇੰਪੋਰਟੈਂਟ ਇਸ਼ੂਜ਼ ਹੈਗੇ ਆ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਫਿਰ ਵਾਪਸ ਆਵਾਂਗੇ ਅਸੀਂ ਲਗਾਤਾਰ ਚਰਚਾ ਕਰ ਰਹੇ ਹਾਂ ਫੈਸਲਾ ਦੇਸ਼ ਦਾ ਫੈਸਲਾ ਦੇਸ਼ ਸੁਣਾ ਰਿਹਾ ਹੈਗਾ ਇਸ ਦੇ ਵਿਚਾਲੇ ਸਿਆਸੀ ਇਲਜ਼ਾਮ ਤਰਾਸ਼ੀਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਿਆ ਕਿਉਂਕਿ ਜਿਹੜੇ ਹਾਰੇ ਹੈਗੇ ਉਹਨਾਂ ਨੂੰ ਵੀ ਹਾਰਨ ਦੇ ਲਈ ਕੋਈ ਬਹਾਨਾ ਲੱਭਣਾ ਹੈਗਾ ਅਸੀਂ ਹਾਰੇ ਕਿਉਂ ਜਿਹੜੇ ਜਿੱਤੇ ਹੈਗੇ ਉਹ ਦੱਸਣਗੇ ਕਿ ਅਸੀਂ ਜਿੱਤੇ ਕਿਵੇਂ ਹੈਗੇ ਆ ਬਹੁਤ ਸਾਰੇ ਸਵਾਲ ਉੱਠਣਗੇ ਪਰ ਗੱਲ ਜਾ ਕੇ ਫਿਰ ਸਰਹੱਦ 'ਤੇ ਜਾ ਕੇ ਮੁੱਕਦੀ ਆ ਜਦੋਂ ਸਰਹੱਦ 'ਤੇ ਜਾ ਕੇ ਸਿਆਸਤ ਸ਼ੁਰੂ ਹੁੰਦੀ ਹੈ ਸਰਹੱਦ 'ਤੇ ਜਾ ਕੇ ਮੁੱਕਦੀ ਹੈਗੀ ਆ ਫਿਰ ਤੁਹਾਡੀ ਸਾਡੀ ਗੱਲ ਕੌਣ ਕਰੇਗਾ ਫਿਰ ਸਰਹੱਦਾਂ ਦੀ ਗੱਲ ਹੋਵੇਗੀ ਸਰਹੱਦਾਂ 'ਤੇ ਅਸ਼ਾਂਤੀ ਹੈ ਸਰਹੱਦਾਂ 'ਤੇ ਸ਼ਾਂਤੀ ਹੈ ਬਸ ਇਹੋ ਜਿਹੀਆਂ ਗੱਲਾਂ ਜੇ ਹੋਣਗੀਆਂ ਫਿਰ ਤੁਹਾਡੇ ਮੁੱਦਿਆਂ ਜ਼ਿਕਰ ਕੌਣ ਕਰੇਗਾ ਪਰ ਅਸੀਂ ਮੁੱਦੇ ਛੱਡਾਂਗੇ ਨਹੀਂ ਮੁੱਦਿਆਂ ਜ਼ਿਕਰ ਅਸੀਂ ਕਰਦੇ ਰਹਾਂਗੇ ਜਿਹੜੇ ਪੁੱਲਦੇ ਹੈਗੇ ਉਹਨੂੰ ਯਾਦ ਕਰਾਉਂਦੇ ਰਹਾਂਗੇ ਬ੍ਰੇਕ ਤੋਂ ਵਾਪਸ ਆ ਕੇ ਫਿਰ ਯਾਦ ਕਰਾਵਾਂਗੇ ਜ਼ਰੂਰ